डाटा स्ट्रक्चर ਆਪਾਂ जो स्ट्रक्चर्स पढ़े ने स्ट्रक्चर्स एंड यूनियन वाला चैप्टर ਉੱਥੋਂ ਤਕਰੀਬਨ ਸ਼ੁਰੂ ਹੋ ਜਾਂਦਾ ਹੈ ਕਨਸੈਪਟ ਡਾਟਾ ਸਟਰਕਚਰ ਡਾਟੇ ਦਾ ਇੱਕ ਸਟਰਕਚਰ ਤਿਆਰ ਕਰਨਾ ਹੈ ਜਿਸ ਨੂੰ ਅਸੀਂ ਡਾਟਾ ਸਟੋਰੇਜ ਦੇ ਲਈ ਡਾਟਾ ਆਰਗੇਨਾਈਜ਼ ਕਰਨ ਦੇ ਲਈ ਵਰਤ ਸਕਦੇ ਹਾਂ ਆਪਣੇ ਜੋ ਵੀ ਆਪਾਂ ਪ੍ਰੋਗਰਾਮ ਬਣਾਵਾਂਗੇ ਉਹਦੇ A data structure is a particular way of storing and organizing data. Data structure is a particular way of storing and organizing data in computer so that it can be used efficiently. Data structure ਦਾ ਮਕਸਦ ਉਹੀ ਜੋ ਡਾਟਾ ਆਪਾਂ ਸਟਰਕਚਰ ਐਂਡ ਯੂਨੀਅਨ ਵਾਲਾ ਚੈਪਟਰ ਆਪਾਂ ਪੜ੍ਹ ਚੁੱਕੇ ਹਾਂ ਉਹਦੇ ਵਿੱਚ ਆਪਾਂ ਸਟਰਕਚਰ ਇਸੇ ਕਰਕੇ ਬਣਾਇਆ ਸੀ ਕਿ ਡਾਟਾ ਜਿਹੜਾ ਹੈ ਉਹ ਅਲੱਗ-ਅਲੱਗ ਜੋ ਡਾਟਾ ਆਈਟਮਸ ਨੇ ਉਹਨਾਂ ਨੂੰ ਇੱਕ ਦੂਜੇ ਨਾਲ ਰਿਲੇਟਡ ਨੇ ਜੋ ਉਹਨਾਂ ਨੂੰ ਇਕੱਠਾ ਰੱਖਿਆ ਜਾ ਸਕੇ ਤਾਂ ਜੋ ਉਹਨਾਂ ਨੂੰ ਈਜ਼ੀਲੀ ਮੈਨੇਜ ਕੀਤਾ ਜਾ ਸਕੇ तो ਉੱਥੋਂ ਹੀ ਇਹ ਕਨਸੈਪਟ ਅੱਗੇ ਸ਼ੁਰੂ ਹੋ ਜਾਂਦਾ ਹੈ ਤੇ ਇਹ ਅੱਗੇ ਬੜਾ ਐਡਵਾਂਸ ਲੈਵਲ ਤੱਕ ਪਹੁੰਚਦਾ ਹੈ ਕਿ ਡਾਟਾ ਸਟਰਕਚਰ ਜਿਹੜਾ ਹੈ ਉਹ ਸਟੋਰਿੰਗ ਕਰਨ ਦੇ ਲਈ ਡਾਟੇ ਨੂੰ ਸਟੋਰ ਕਰਨ ਦੇ ਲਈ ਤੇ ਉਸ ਨੂੰ ਆਰਗੇਨਾਈਜ਼ ਕਰਨ ਦੇ ਲਈ ਜੋ ਅਸੀਂ ਵੇ ਯੂਜ਼ ਕਰਦੇ ਹਾਂ ਉਹ ਇੱਥੇ ਸਿੰਗਲ ਡਾਟਾ ਆਈਟਮ ਦੀ ਗੱਲ ਨਹੀਂ ਹੁੰਦੀ ਇੱਥੇ ਇੱਕ ਤੋਂ ਜ਼ਿਆਦਾ ਡਾਟਾ ਆਈਟਮਸ ਹੋਣਗੀਆਂ ਹਰੇਕ ਸਟਰਕਚਰ ਦੇ ਅੰਦਰ ਔਰ ਉਹ ਰਿਲੇਟਡ ਹੋਣਗੀਆਂ The term data structure refers to a scheme for organizing a related piece of information. Related pieces of information. ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਜੇ ਦੋ ਡਾਟਾ ਆਈਟਮਸ ਆਪਸ ਵਿੱਚ ਦੋ ਤਿੰਨ ਚਾਰ ਡਾਟਾ ਆਈਟਮਸ ਆਪਸ ਵਿੱਚ ਰਿਲੇਟਡ ਨੇ ਇੱਕ ਦੂਸਰੇ ਨਾਲ ਤਾਂ ਉਹਨਾਂ ਰਿਲੇਟਡ ਇਨਫੋਰਮੇਸ਼ਨਸ ਨੂੰ ਇਕੱਠਾ ਕੰਬਾਈਨ ਕਰਕੇ ਇੱਕ ਨਾਮ ਦੇ ਦਿੱਤਾ ਜਾਵੇ ਤਾਂ ਉਹ ਇੱਕ ਸਟਰਕਚਰ ਬਣ ਜਾਂਦਾ ਹੈ ਉਸੇ ਤੋਂ ਅੱਗੇ ਡਾਟਾ ਸਟਰਕਚਰ ਬਣਦਾ ਹੈ other words, an organized collection of data in mathematical or logical ways called data structure. Mathematically ਤਾਂ ਉਹ ਚਲੋ organize ਕਰਨਾ ਹੀ ਹੁੰਦਾ ਅਸੀਂ ਕਿਉਂਕਿ ਅਸੀਂ ਉਹਨੂੰ ਰਿਕਾਰਡ ਕਹਿੰਦੇ ਆ ਤੇ ਉਹ ਡਾਟਾ ਆਈਟਮਸ ਇੱਕ ਦੂਜੇ ਨਾਲ ਰਿਲੇਟਡ ਹੁੰਦੀਆਂ ਨੇ ਲੌਜੀਕਲ ਵੇ ਸਾਡਾ ਪ੍ਰੋਗਰਾਮਿੰਗ ਦੇ ਵਿੱਚ ਆ ਜਾਂਦਾ ਹੈ ਜਦੋਂ ਅਸੀਂ ਪ੍ਰੋਗਰਾਮ ਬਣਾਉਣਾ ਹੁੰਦਾ ਤਾਂ ਉਹ ਡਾਟਾ ਆਈਟਮਸ ਇੱਕ ਦੂਸਰੇ ਨਾਲ ਕਨੈਕਟਡ ਹੋਣ ਕਰਕੇ ਆਰਗੇਨਾਈਜ਼ ਸੌਖਾ ਕੀਤਾ ਜਾ ਸਕਦਾ ਹੈ ਐਜ਼ ਵੈਲ a well-designed data structure uses few resources. ਇਹ ਗੱਲਾਂ ਕੁਝ ਜਦੋਂ ਅਸੀਂ ਡਾਟਾ ਸਟਰਕਚਰ ਨੂੰ ਡਿਜ਼ਾਈਨ ਕਰਦੇ ਹਾਂ ਅਸੀਂ ਸਟਰਕਚਰ ਦਾ ਜੋ ਉਸ ਨੂੰ ਅਸੀਂ ਡਿਵੈਲਪ ਕਰਦੇ ਹਾਂ ਜਦੋਂ ਉਹਨੂੰ ਡਿਫਾਈਨ ਕਰਦੇ ਹਾਂ ਜਦੋਂ ਡਾਟਾ ਸਟਰਕਚਰ ਨੂੰ ਤਾਂ ਅਸੀਂ ਇਸ ਗੱਲ ਦਾ ਧਿਆਨ ਰੱਖਦੇ ਹਾਂ ਕਿ ਸਾਡੇ ਰਿਸੋਰਸਿਸ ਘੱਟੋ ਘੱਟ ਆਕੂਪਾਈ ਹੋਣ ਫਿਊ ਰਿਸੋਰਸਿਸ ਯੂਜ਼ ਹੋਣ ਮਤਲਬ ਰਿਸੋਰਸਿਸ ਕੀ ਨੇ ਮੈਮਰੀ ਅਤੇ CPU ਮੈਮਰੀ ਘੱਟੋ ਘੱਟ ਯੂਜ਼ ਹੋਵੇ ਕੰਮ ਪੂਰਾ ਹੋ ਸਕੇ ਘੱਟੋ ਘੱਟ ਮੈਮਰੀ ਯੂਜ਼ ਕਰਕੇ ਐਂਡ ਪ੍ਰੋਸੈਸਿੰਗ ਦਾ ਜਿਹੜਾ ਲੋਡ ਹੈ ਉਹ ਵੀ ਘੱਟ ਪ੍ਰੋਸੈਸਿੰਗ ਨਾਲ ਕੰਮ ਹੋ ਸਕੇ ਤਾਂ ਜੋ CPU ਤੇ ਜ਼ਿਆਦਾ ਲੋਡ ਨਾ ਹੋਵੇ ਬੋਥ ਐਗਜ਼ੀਕਿਊਸ਼ਨ ਐਂਡ ਮੈਮਰੀ ਸਪੇਸ ਇਹਨੂੰ ਆਪਾਂ ਕਹਿੰਦੇ ਹੁੰਦੇ ਆ ਇਹ ਰਿਸੋਰਸਿਸ ਨੇ ਇੱਕ ਤਾਂ ਐਗਜ਼ੀਕਿਊਸ਼ਨ ਟਾਈਮ ਘੱਟੋ ਘੱਟ ਹੋਵੇ ਮਤਲਬ ਘੱਟ ਟਾਈਮ ਦੇ ਵਿੱਚ ਪ੍ਰੋਸੈਸਿੰਗ ਹੋ ਜਾਵੇ ਅਸੀਂ ਘੱਟ ਫਾਰਮੂਲੇ ਯੂਜ਼ ਕਰਕੇ ਜੇ ਕੰਮ ਕਰ ਸਕੀਏ ਜਾਂ ਲੂਪ ਤੋਂ ਬਿਨਾਂ ਅਗਰ ਕਿਸੇ ਤਰ੍ਹਾਂ ਫਾਰਮੂਲੇ ਨਾਲ ਕੈਲਕੂਲੇਸ਼ਨ ਹੁੰਦੀ ਹੈ ਉਹ ਯੂਜ਼ ਕਰ ਸਕੀਏ ਐਂਡ ਮੈਮਰੀ ਸਪੇਸ ਘੱਟੋ ਘੱਟ ਯੂਜ਼ ਹੋਵੇ ਤਾਂ ਉਹ ਇੱਕ ਵਧੀਆ ਡਾਟਾ ਸਟਰਕਚਰ ਮੰਨਿਆ ਜਾਂਦਾ ਉਹ ਡਿਜ਼ਾਈਨ ਡਾਟਾ ਸਟਰਕਚਰ ਦਾ ਵਧੀਆ ਮੰਨਿਆ ਜਾਂਦਾ ਇਨ ਕੰਪਿਊਟਰ ਪ੍ਰੋਗਰਾਮਿੰਗ a data structure may be selected or designed to store data for the purpose of working on it with various algorithms. Algorithm is the logic of a program. ਜਦੋਂ ਵੀ ਆਪਾਂ ਪ੍ਰੋਗਰਾਮ ਬਣਾਉਂਦੇ ਆ ਅਸੀਂ ਉਸ ਦਾ ਮਕਸਦ ਇਹੀ ਹੁੰਦਾ ਕਿ ਅਸੀਂ ਡਾਟੇ ਨੂੰ ਪ੍ਰੋਸੈਸ ਕਰਨਾ ਕੰਪਿਊਟਰ ਪ੍ਰੋਗਰਾਮਿੰਗ ਦੇ ਵਿੱਚ ਡਾਟਾ ਸਟਰਕਚਰ ਨੂੰ ਆਪਾਂ ਇਸ ਤਰ੍ਹਾਂ ਨਾਲ ਡਿਜ਼ਾਈਨ ਕਰਦੇ ਹਾਂ ਕਿ ਉਹ ਐਲਗੋਰਿਥਮ ਦੇ ਅਕੋਰਡਿੰਗ ਵੀ ਕੰਮ ਕਰ ਸਕੇ ਸੋ ਸਾਡਾ ਕੰਮ ਥੋੜਾ ਜਿਹਾ ਮੈਥਮੈਟਿਕਸ ਤੋਂ ਹਟ ਕੇ ਹੁੰਦਾ ਕਿਉਂਕਿ ਅਸੀਂ ਐਲਗੋਰਿਥਮ ਦੇ ਅਕੋਰਡਿੰਗਲੀ ਡਾਟਾ ਸਟਰਕਚਰ ਨੂੰ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੋ ਐਲਗੋਰਿਥਮ ਉਹਨੂੰ ਪ੍ਰੋਸੈਸ ਕਰ ਸਕੇ data structure is implemented using the data types and operations on them
उस तरह का डाटा स्ट्रक्चर बनाया जाता है जिस तरह ਦੀਆਂ ਸਾਡੇ ਕੋਲ ਅਵੇਲੇਬਲ ਡਾਟਾ ਟਾਈਪਸ ਹੁੰਦੀਆਂ ਨੇ ਅਤੇ ਕਿਸ ਤਰ੍ਹਾਂ ਦੇ ਅਸੀਂ ਆਪਰੇਸ਼ਨ ਉਹਦੇ ਉੱਤੇ ਪਰਫਾਰਮ ਕਰਨੇ ਹੁੰਦੇ ਨੇ ਉਹਦੇ ਅਕੋਰਡਿੰਗਲੀ ਅਸੀਂ ਡਾਟਾ ਸਟਰਕਚਰ ਜਿਹੜਾ ਹੈ ਉਹ ਚੂਜ਼ ਕਰਦੇ ਹਾਂ। ਡਾਟਾ ਸਟਰਕਚਰਸ ਦੀਆਂ ਟਾਈਪਸ ਕੀ ਨੇ? ਦੋ ਤਰ੍ਹਾਂ ਦੇ ਡਾਟਾ ਸਟਰਕਚਰ ਨੇ, ਇੱਕ ਤਾਂ ਲੀਨੀਅਰ ਡਾਟਾ ਸਟਰਕਚਰ ਹੈ, ਇੱਕ ਨਾਨ ਲੀਨੀਅਰ ਡਾਟਾ ਸਟਰਕਚਰ। ਲੀਨੀਅਰ ਤੇ ਨਾਨ ਲੀਨੀਅਰ। ਲੀਨੀਅਰ ਤਾਂ ਪਤਾ ਲੱਗ ਰਿਹਾ ਕਿ ਲਾਈਨ ਦੇ ਵਿੱਚ ਹੋਣਗੇ, ਉਹਦੇ ਐਲੀਮੈਂਟਸ ਜਿਹੜੇ ਨੇ ਉਹ ਇੱਕ ਲਾਈਨ ਦੇ ਵਿੱਚ ਹੋਣਗੇ। ਜਿਵੇਂ ਆਪਾਂ ਕਹਿੰਦੇ ਆ ਕਿ ਲਾਈਨ ਬਣਾ ਕੇ ਬੈਠੋ, ਸਟੂਡੈਂਟਸ ਨੂੰ ਕਹਿੰਦੇ ਲਾਈਨ ਬਣਾ ਕੇ, ਉਦਾਂ ਲਾਈਨ ਬਣੀ ਹੋਏਗੀ। ਡਾਟਾ ਆਈਟਮਸ ਦੀ ਇੱਕ ਲਾਈਨ ਹੋਏਗੀ, ਸਾਰੀਆਂ ਆਈਟਮਸ ਉਸ ਲਾਈਨ ਦੇ ਵਿੱਚ ਹੋਣਗੀਆਂ, ਤਾਂ ਉਸ ਨੂੰ ਅਸੀਂ ਕਹਾਂਗੇ ਕਿ ਇਹ ਲੀਨੀਅਰ ਡਾਟਾ ਸਟਰਕਚਰ। ਸੋ ਇਹ ਲੀਨੀਅਰ ਡਾਟਾ ਸਟਰਕਚਰ ਦਾ ਕਨਸੈਪਟ ਹੈ। ਇਹ ਡਾਟਾ structure whose elements form the proper sequence or having a sequential structure। ਇੱਕ sequence ਚ ਆਪਾਂ ਕਹਿੰਦੇ sequence ਚ ਬੈਠੋ, ਸਿੱਧੇ ਹੋ ਕੇ ਬੈਠੋ, ਐਗਜ਼ਾਮ ਚ ਜਦੋਂ ਤੁਸੀਂ ਐਗਜ਼ਾਮ ਦਿੰਦੇ ਹੋ ਕਹਿੰਦੇ ਸਿੱਧੇ ਹੋ ਕੇ ਬੈਠੋ, ਇੱਕ ਲਾਈਨ ਚ ਬੈਠੋ, ਸੀਕੁਐਂਸ ਚ ਬੈਠੋ। ਉਸੇ ਤਰ੍ਹਾਂ ਨਾਲ ਜੋ ਡਾਟਾ ਐਲੀਮੈਂਟਸ ਹੋਣਗੇ ਉਹ ਇੱਕ ਸੀਕੁਐਂਸ ਦੇ ਵਿੱਚ ਹੋਣਗੇ, ਇੱਕ ਸੀਰੀ ਦੇ ਵਿੱਚ ਹੋਣਗੇ। ਜਿਵੇਂ ਅਸੀਂ ਰੋਲ ਨੰਬਰ 1 ਫਿਰ ਉਸ ਤੋਂ ਪਿੱਛੇ 2, ਉਸ ਤੋਂ ਪਿੱਛੇ 3, ਉਸ ਤੋਂ ਪਿੱਛੇ 4, ਇਸ ਤਰ੍ਹਾਂ ਅਸੀਂ ਲਾਈਨ ਬਣਾਉਂਦੇ ਹਾਂ, ਇੱਕ ਸੀਕੁਐਂਸ ਬਣਦੀ ਹੈ। ਉਸ ਤਰ੍ਹਾਂ ਨਾਲ ਹੀ ਡਾਟਾ ਆਈਟਮਸ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਐਵਰੀ ਐਲੀਮੈਂਟ ਇਨ ਦਾ ਸਟਰਕਚਰ ਹੈਜ਼ ਅ ਯੂਨੀਕ ਪ੍ਰੀਡਿਸੈਸਰ ਐਂਡ ਯੂਨੀਕ ਸਕਸੈਸਰ। ਯੂਨੀਕ ਮਤਲਬ ਜੋ ਕਿਸੇ ਹੋਰ ਦੇ ਨਾਲ ਮੈਚ ਨਾ ਕਰਦਾ ਹੋਵੇ। ਜਿਵੇਂ ਰੋਲ ਨੰਬਰ ਤੁਹਾਡੇ, ਅਸੀਂ ਜਦੋਂ ਐਗਜ਼ਾਮ ਲੈਂਦੇ ਹਾਂ ਤਾਂ ਰੋਲ ਨੰਬਰ ਦਿੰਦੇ ਹਾਂ, ਉਹ ਯੂਨੀਕ ਰੋਲ ਨੰਬਰ, ਉਹ ਇੱਕ ਬੱਚੇ ਦਾ ਦੂਜੇ ਨਾਲ ਕਦੀ ਮੈਚ ਨਹੀਂ ਕਰਦਾ। ਸੋ ਜਿਹੜੇ ਆ ਇਹਦੇ ਚ ਐਲੀਮੈਂਟ ਹੁੰਦੇ ਨੇ ਉਹ ਯੂਨੀਕ ਹੁੰਦੇ ਨੇ, ਤੇ ਇੱਕ ਹਮੇਸ਼ਾ ਹਰੇਕ ਐਲੀਮੈਂਟ ਦੇ ਮੂਹਰੇ ਇੱਕ ਐਲੀਮੈਂਟ ਹੁੰਦਾ ਹੈ, ਹਰੇਕ ਐਲੀਮੈਂਟ ਦੇ ਪਿੱਛੇ ਇੱਕ ਐਲੀਮੈਂਟ ਹੈ। ਉਸੇ ਤਰ੍ਹਾਂ ਜਿਵੇਂ ਐਗਜ਼ਾਮ ਦੇ ਵਿੱਚ ਇੱਕ ਬੱਚੇ ਦੇ ਮੂਹਰੇ ਵੀ ਇੱਕ ਬੱਚਾ ਬੈਠਾ ਹੁੰਦਾ, ਉਹਦੇ ਪਿੱਛੇ ਵੀ ਇੱਕ ਬੱਚਾ ਬੈਠਾ ਹੁੰਦਾ, ਤਾਂ ਇਸ ਤਰ੍ਹਾਂ ਇੱਕ ਲਾਈਨ ਬਣ ਜਾਂਦੀ ਹੈ। ਫੋਰ ਐਗਜ਼ਾਮਪਲ ਜਿਹੜੇ ਆਪਾਂ ਹੁਣ ਤੱਕ ਪੜ੍ਹੇ ਉਹ ਐਰੇਜ਼ ਨੇ। ਐਰੇ ਇਜ਼ ਏ ਲੀਨੀਅਰ ਡਾਟਾ ਸਟਰਕਚਰ ਜੋ ਆਪਾਂ ਪੜ੍ਹ ਚੁੱਕੇ ਹਾਂ। ਲਿੰਕ ਲਿਸਟ, ਸਟੈਕ ਐਂਡ ਕਿਊਜ਼ ਨੇ ਜਿਹੜੇ ਅਜੇ ਅਸੀਂ ਪੜ੍ਹਨੇ ਨੇ, ਉਹ ਅਜੇ ਅਸੀਂ ਪੜ੍ਹਨੇ ਨੇ। ਐਰੇਜ਼ ਅਸੀਂ ਪੜ੍ਹ ਚੁੱਕੇ ਹਾਂ। ਐਰੇ ਇੱਕ ਲੀਨੀਅਰ ਡਾਟਾ ਸਟਰਕਚਰ ਹੈ। ਐਰੇ ਦੇ ਵਿੱਚ ਸਾਰੇ ਐਲੀਮੈਂਟ ਇੱਕ ਲਾਈਨ ਦੇ ਵਿੱਚ ਹੁੰਦੇ ਨੇ ਤੇ ਇੱਕ ਸੀਕੁਐਂਸ ਬਣਦੀ ਹੈ ਇਨਕਰੀਜ਼ਿੰਗ ਆਰਡਰ ਦੇ ਵਿੱਚ, ਉਹਨਾਂ ਦਾ ਜਿਹੜਾ ਇੰਡੈਕਸ ਜਾਂ ਸਬਸਕ੍ਰਿਪਟ ਹੈ ਉਸ ਦੇ ਅਕੋਰਡਿੰਗ। ਨਾਨ ਲੀਨੀਅਰ ਡਾਟਾ ਸਟਰਕਚਰ ਨੇ ਕਈ ਵਾਰ ਐਲੀਮੈਂਟਸ ਨੂੰ ਇਸ ਤਰ੍ਹਾਂ ਨਾਲ ਡਿਜ਼ਾਈਨ ਕੀਤਾ ਜਾਂਦਾ ਹੈ ਕਿ ਉਹ ਜਲਦੀ ਪ੍ਰੋਸੈਸ ਕੀਤੇ ਜਾ ਸਕਣ, ਜਾਂ ਅਸੀਂ ਕਿਸੇ ਜੋ ਡਿਸੀਜ਼ਨ ਅਸੀਂ ਲੈਣੀ ਹੈ ਜਾਂ ਜਿਸ ਤਰ੍ਹਾਂ ਨਾਲ ਵੀ ਅਸੀਂ ਉਸ ਡਾਟਾ ਨੂੰ ਪ੍ਰੋਸੈਸ ਕਰਨਾ, ਉਹਦੇ ਲਈ ਉਹਨਾਂ ਨੂੰ ਨਾਨ ਲੀਨੀਅਰ ਤਰੀਕੇ ਨਾਲ ਰੱਖਿਆ ਜਾਣਾ ਜ਼ਰੂਰੀ ਹੋ ਜਾਂਦਾ ਹੈ। ਉਹਦੇ ਵਿੱਚ ਸਾਡੇ ਕੋਲੇ ਦੋ ਆ ਜਾਂਦੇ ਨੇ, ਇੱਕ ਟਰੀ ਹੈ, ਇੱਕ ਗ੍ਰਾਫ ਹੈ। ਟਰੀਜ਼ ਐਂਡ ਗ੍ਰਾਫਸ ਵੈਸੇ ਤੁਹਾਡੇ ਸਿਲੇਬਸ ਦੇ ਵਿੱਚ ਡਿਟੇਲ ਨਹੀਂ ਹੈ ਨਾਨ ਲੀਨੀਅਰ ਡਾਟਾ ਸਟਰਕਚਰ ਦੀ, ਤੁਹਾਡੇ ਸਿਲੇਬਸ ਦੇ ਵਿੱਚ ਸਿਰਫ ਲੀਨੀਅਰ ਡਾਟਾ ਸਟਰਕਚਰ ਨੇ, ਪਰ ਤੁਹਾਨੂੰ ਵੈਸੇ ਪਤਾ ਹੋਣਾ ਚਾਹੀਦਾ ਕਿ ਨਾਨ ਲੀਨੀਅਰ ਟਰੀ ਵਰਗੇ ਹੁੰਦੇ ਨੇ। ਜਿਵੇਂ ਇਹਦੇ ਵਿੱਚ ਇੱਕ ਐਲੀਮੈਂਟ ਉਰੇ ਲਿਖਿਆ ਤਾਂ ਦੂਸਰਾ ਐਲੀਮੈਂਟ ਜਿਹੜਾ ਇਹਦੇ ਨਾਲ ਦੋ ਐਲੀਮੈਂਟ ਅਟੈਚ ਕੀਤੇ ਜਾਂਦੇ ਨੇ, ਜਿਵੇਂ ਇੱਕ 15 ਕਰ ਦਿੱਤਾ, ਇੱਕ 17 ਕਰ ਦਿੱਤਾ। ਉੱਥੇ ਇੱਕ ਲਾਈਨ ਨਹੀਂ ਬਣਦੀ, ਉੱਥੇ ਇੱਕ ਟਰੀ ਵਰਗਾ ਸਟਰਕਚਰ ਬਣ ਜਾਂਦਾ ਹੈ। ਇਹ ਟਰੀ ਹੀ ਅੱਗੇ ਵੱਧ ਜਾਂਦੇ ਨੇ, ਇੱਕ ਦੂਜੇ ਨਾਲ ਕਨੈਕਟ ਹੋ ਜਾਂਦੇ ਨੇ, ਗ੍ਰਾਫ ਬਣ ਜਾਂਦੇ ਨੇ। ਤੋ ਇਸ ਤਰ੍ਹਾਂ ਦੇ ਜਿਹੜੇ ਡਾਟਾ ਸਟਰਕਚਰ ਨੇ ਜਿਨ੍ਹਾਂ ਦੇ ਵਿੱਚ ਸਾਰੇ ਐਲੀਮੈਂਟ ਇੱਕ ਲਾਈਨ ਦੇ ਵਿੱਚ ਨਹੀਂ ਹੁੰਦੇ, ਬਲਕਿ ਉਹ ਇੱਦਾਂ ਬ੍ਰਾਂਚਸ ਦੇ ਵਿੱਚ ਡਿਵਾਈਡ ਪਏ ਹੁੰਦੇ ਨੇ, ਤਾਂ ਉੱਥੇ ਅਸੀਂ ਨਾਨ ਲੀਨੀਅਰ ਡਾਟਾ ਸਟਰਕਚਰ ਉਹਨਾਂ ਨੂੰ ਕਹਿੰਦੇ ਹਾਂ। ਡਾਟਾ ਸਟਰਕਚਰ whose elements do not form a sequence, ਇੱਕ sequence ਨਹੀਂ ਬਣਾਉਂਦੇ, sequence ਚ ਨਹੀਂ ਹੁੰਦੇ, and having a complex structure there is no unique predecessor or unique successor। ਉਹਨਾਂ ਦੇ ਅੱਗੇ ਅਤੇ ਪਿੱਛੇ ਇੱਕ ਇੱਕ ਨਹੀਂ ਹੁੰਦਾ, ਵੱਧ ਹੋ ਸਕਦੇ ਨੇ। ਜਿਵੇਂ 12 ਦੇ ਪਿੱਛੇ ਆ 2 ਲੱਗੇ ਹੋਏ ਨੇ, 15 ਤੇ 17, ਯੂਨੀਕ ਸਕਸੈਸਰ ਜਾਂ ਯੂਨੀਕ ਪ੍ਰੀਡਿਸੈਸਰ ਨਹੀਂ ਹੁੰਦਾ। ਪ੍ਰੀਡਿਸੈਸਰ ਜਿਹੜਾ ਮੂਹਰੇ ਹੋਵੇ, ਪਹਿਲਾਂ ਲੱਗਿਆ ਹੋਵੇ, ਸਕਸੈਸਰ ਜਿਹੜਾ ਬਾਅਦ ਚ ਲੱਗਿਆ ਐਲੀਮੈਂਟ ਉਹ ਕਹਿੰਦੇ। ਤੋ ਟਰੀ ਦੇ ਵਿੱਚ ਇੱਕ ਤੋਂ ਜ਼ਿਆਦਾ ਸਕਸੈਸਰ ਤੇ ਇੱਕ ਤੋਂ ਜ਼ਿਆਦਾ ਪ੍ਰੀਡਿਸੈਸਰ ਹੋ ਸਕਦੇ ਨੇ, ਲੇਕਿਨ ਲੀਨੀਅਰ ਦੇ ਵਿੱਚ ਇੱਕ ਪ੍ਰੀਡਿਸੈਸਰ ਇੱਕ ਸਕਸੈਸਰ ਹੁੰਦਾ। A data structure can be called homogeneous and heterogeneous। homogeneous ਜਿਸ ਦੇ ਵਿੱਚ ਸਾਰੇ ਐਲੀਮੈਂਟ ਇੱਕੋ ਟਾਈਪ ਦੇ ਹੋਣ, heterogeneous ਜਿਸ ਦੇ ਵਿੱਚ ਐਲੀਮੈਂਟਸ ਅਲੱਗ-ਅਲੱਗ ਟਾਈਪ ਦੇ ਹੋਣ। If it stores only same type of values, then it is a data structure is a homogeneous data structure।
If it stores different type of values, then it is heterogeneous data structure। ठीक है, दो टाइप्स इस तरह कही जा सकदियां ने, होमोजीनियस ਅਤੇ ਹੈਟਰੋਜੀਨੀਅਸ ਟਾਈਪ ਦੇ ਡਾਟਾ ਸਟਰਕਚਰ ਹੁੰਦੇ ਨੇ। तो उस तरह दो टाइप मैमरी रिक्वायरमेंट के अकॉर्डिंगली एलोकेशन के अकॉर्डिंगली दो टाइप बनदियां ने, स्टैटिक एंड डायनामिक टाइप डाटा स्ट्रक्चर। स्टैटिक ਜਿਹੜੇ ਫਿਕਸਡ ਮੈਮਰੀ ਲੈ ਲੈਂਦੇ ਨੇ ਸ਼ੁਰੂ ਦੇ ਵਿੱਚ, ਨਾ ਵਧਾ ਸਕਦੇ ਨੇ ਨਾ ਘਟਾ ਸਕਦੇ ਨੇ ਕੰਪਾਈਲ ਟਾਈਮ ਤੇ। ਇਫ ਇਟ occupies fixed memory allocation at compile time, then it is static data structure. If the memory is allocated at runtime, then it is dynamic data structure। ਜਿਵੇਂ ਐਰੇ ਹੈ, ਐਰੇ ਸਟੈਟਿਕ ਮੈਮਰੀ ਐਲੋਕੇਟਡ ਹੈ ਕਿਉਂਕਿ ਉਸ ਨੂੰ ਜਦੋਂ ਅਸੀਂ ਡਿਕਲੇਅਰ ਕਰਦੇ ਹਾਂ ਪਹਿਲਾਂ ਹੀ ਦੱਸਣਾ ਪੈਂਦਾ ਕਿੰਨੇ ਐਲੀਮੈਂਟ ਦਾ ਐਰੇ ਬਣਾਉਣਾ, ਤਾਂ ਉਹ ਇੱਕ ਸਟੈਟਿਕ ਮੈਮਰੀ ਐਲੋਕੇਟਡ ਡਾਟਾ ਸਟਰਕਚਰ ਹੈ, ਸਟੈਟਿਕ ਡਾਟਾ ਸਟਰਕਚਰ ਉਹਨੂੰ ਕਹਾਂਗੇ। ਡਾਇਨਾਮਿਕ ਮੈਮਰੀ ਐਲੋਕੇਸ਼ਨ ਐਡਵਾਂਸ ਸਟਰਕਚਰ ਦੇ ਵਿੱਚ ਹੁੰਦੀ ਹੈ, ਜਿਵੇਂ ਸਟੈਕਸ, ਕਿਊਜ਼, ਲਿੰਕਡ ਲਿਸਟ ਵਗੈਰਾ ਆਪਾਂ ਬਣਾਵਾਂਗੇ ਤਾਂ ਉਹ ਅਸੀਂ ਡਾਇਨਾਮਿਕ ਬਣਾ ਸਕਦੇ ਹਾਂ। ਉਹਨਾਂ 'ਚ ਮੈਮਰੀ ਐਲੋਕੇਸ਼ਨ ਰਨ ਟਾਈਮ ਤੇ ਹੁੰਦੀ ਹੈ ਤੇ ਉਸ ਨੂੰ ਜਿੰਨਾ ਮਰਜ਼ੀ ਰਨ ਟਾਈਮ ਤੇ ਵਧਾਇਆ ਜਾ ਸਕਦਾ ਹੈ, ਘਟਾਇਆ ਜਾ ਸਕਦਾ ਹੈ ਆਪਣੇ ਅਕੋਰਡਿੰਗਲੀ। ਉਹ ਮਤਲਬ ਡਾਇਨਾਮਿਕ ਮਤਲਬ ਜੋ ਬਦਲਿਆ ਜਾ ਸਕਦਾ ਹੈ ਅਕੋਰਡਿੰਗਲੀ ਰਨ ਟਾਈਮ ਦੇ ਉੱਤੇ। ਸਟੈਟਿਕ ਮਤਲਬ ਜੋ ਫਿਕਸ ਹੋ ਜਾਂਦਾ ਹੈ ਕੰਪਾਈਲ ਟਾਈਮ ਦੇ ਉੱਤੇ, ਬਾਅਦ 'ਚ ਨਹੀਂ ਬਦਲਿਆ ਜਾ ਸਕਦਾ। ਡਾਟਾ ਸਟਰਕਚਰ ਆਪਰੇਸ਼ਨਸ ਕੀ ਕਰ ਸਕਦੇ ਹਾਂ ਜਦੋਂ ਅਸੀਂ ਡਾਟਾ ਸਟਰਕਚਰ ਬਣਾਵਾਂਗੇ ਤਾਂ ਡਾਟਾ ਸਟਰਕਚਰ ਨੂੰ ਪਹਿਲਾਂ ਤਾਂ ਬਣਾਵਾਂਗੇ, ਲਿਸਟ ਹੀ ਹੈ ਬਣੀ ਹੋਈ, ਵੈਸੇ ਇਹਦੇ 'ਚ ਕੋਈ ਐਡੀ ਗੱਲ ਨਹੀਂ ਹੈ। ਹਰੇਕ ਡਾਟਾ ਸਟਰਕਚਰ ਕ੍ਰੀਏਟ ਕਰਨਾ ਪੈਂਦਾ, ਕ੍ਰੀਏਸ਼ਨ ਹੋਏਗੀ, ਫਿਰ ਉਹਦੇ ਐਲੀਮੈਂਟ ਐਕਸੈਸ ਹੋਣਗੇ, ਉਹਦੇ 'ਚ ਡਾਟਾ ਆਈਟਮਸ ਅਪਡੇਟ ਕਰਨੀਆਂ ਪੈ ਸਕਦੀਆਂ ਨੇ, ਡਿਲੀਟ ਕਰਨੀਆਂ ਪੈ ਸਕਦੀਆਂ ਨੇ, ਉਹਨਾਂ ਨੂੰ ਸੌਰਟ ਕੀਤਾ ਜਾ ਸਕਦਾ ਹੈ, ਵੀ ਅਲਫਾਬੈਟਿਕਲੀ ਕਰ ਲਓ, ਵੱਧਦੇ ਕ੍ਰਮ 'ਚ ਘਟਦੇ ਕ੍ਰਮ 'ਚ, ਇਨਕਰੀਜ਼ਿੰਗ ਆਰਡਰ, ਡਿਕਰੀਜ਼ਿੰਗ ਆਰਡਰ, ਇੱਦਾਂ ਕਰ ਲਓ। ਤੇ ਸਰਚ ਕੀਤਾ ਜਾ ਸਕਦਾ ਵੀ ਆਹ ਆਈਟਮ ਕਿੱਥੇ ਹੈ, ਟਰੈਵਰਸ ਕੀਤਾ ਜਾ ਸਕਦਾ, ਮਤਲਬ ਸਾਰੀਆਂ ਐਲੀਮੈਂਟ ਪ੍ਰਿੰਟ ਕਰਨੇ ਨੇ, ਕਾਪੀ ਕੀਤਾ ਜਾ ਸਕਦਾ ਇੱਕ ਐਲੀਮੈਂਟ ਨੂੰ ਤਾਂ ਦੂਜੇ 'ਚ, ਇੱਕ ਦੇ ਕੰਟੈਂਟ ਦੂਜੇ ਕੰਟੈਂਟ ਦੇ ਵਿੱਚ, ਕਨਕੈਟੀਨੇਟ ਇਕੱਠਾ ਕੀਤਾ ਜਾ ਸਕਦਾ ਹੈ ਦੋ ਆਬਜੈਕਟਸ ਨੂੰ, ਮਰਜ ਕੀਤਾ ਜਾ ਸਕਦਾ ਹੈ, ਸਪਲਿਟ ਮਤਲਬ ਬ੍ਰੇਕ ਕੀਤਾ ਜਾ ਸਕਦਾ ਹੈ ਮਲਟੀਪਲ ਆਈਟਮਸ, ਡਿਸਟਰੋਏ ਕੀਤਾ ਜਾ ਸਕਦਾ। ਸੋ ਇਸ ਤਰ੍ਹਾਂ ਨਾਲ 12 ਡਿਫਰੈਂਟ ਜਿਹੜੇ ਉਹਦੇ ਤੇ ਆਪਰੇਸ਼ਨ ਅਸੀਂ ਪਰਫਾਰਮ ਕਰ ਸਕਦੇ ਹਾਂ। ਇਹ ਇੱਕ ਤਰ੍ਹਾਂ ਦਾ ਓਵਰਵਿਊ ਹੈ ਕਿ ਹਰੇਕ ਡਾਟਾ ਸਟਰਕਚਰ ਦੇ ਵਿੱਚ ਇੱਦਾਂ ਦੇ ਆਪਰੇਸ਼ਨ ਹੁੰਦੇ ਰਹਿੰਦੇ ਨੇ ਤੇ ਕਾਮਨ ਚੀਜ਼ ਹੈ, ਇਹ ਆਪਾਂ ਇੱਕ ਆਈਟਮ ਤੇ ਵੀ ਕਰਦੇ ਹੀ ਹੁੰਦੇ ਹਾਂ। ਕਿਸੇ ਆਪਾਂ ਕੋਈ ਇੰਟੀਜਰ ਵੇਰੀਏਬਲ ਲੈ ਲਈਏ, ਉਹਨੂੰ ਪਹਿਲਾਂ ਕ੍ਰੀਏਟ ਕਰਦੇ ਹਾਂ, ਡਿਫਾਈਨ ਕਰਦੇ ਹਾਂ ਤਾਂ ਕ੍ਰੀਏਟ ਹੋ ਜਾਂਦਾ, ਫਿਰ ਉਹਨੂੰ ਐਕਸੈਸ ਕਰਦੇ ਹਾਂ, ਉਹਦੇ 'ਚ ਵੈਲਿਊ ਅਪਡੇਟ ਕਰਦੇ ਹਾਂ, ਉਹਨੂੰ ਡਿਲੀਟ ਕਰਦੇ ਹਾਂ, ਵੈਲਿਊ ਪੁਰਾਣੇ ਸੌਰਟ ਕਰ ਸਕਦੇ ਹਾਂ, ਦੋ ਤਿੰਨ ਆਈਟਮ ਕਰਦੇ ਰਹਿੰਦੇ ਹਾਂ। ਸਮ ਕਾਮਨ ਆਪਰੇਸ਼ਨਸ ਪਰਫਾਰਮਡ ਔਨ ਡਿਫਰੈਂਟ ਡਾਟਾ ਸਟਰਕਚਰਸ ਆਰ, the first one is creation। पहला तो डाटा स्ट्रक्चर क्रिएट होएगा ना, to create a data structure in memory, it include defining the data structure as per the requirements and allocating memory to it। ਜਿਵੇਂ ਆਪਾਂ ਸਟਰਕਚਰ ਬਣਾਇਆ ਸੀ ਸਟੂਡੈਂਟ ਦਾ, ਉਹ ਕ੍ਰੀਏਸ਼ਨ ਹੀ ਸੀ ਨਾ ਇੱਕ ਤਰ੍ਹਾਂ ਦਾ, ਕਿ ਅਸੀਂ ਡਿਫਾਈਨ ਕਰ ਲਿਆ ਕਿ ਸਟੂਡੈਂਟ ਦਾ ਰੋਲ ਨੰਬਰ, ਨੇਮ ਅਤੇ ਮਾਰਕਸ ਅਸੀਂ ਇਕੱਠੇ ਰੱਖਣੇ ਨੇ ਇੱਕ ਗਰੁੱਪ ਦੇ ਵਿੱਚ, ਤਾਂ ਉਹ ਕ੍ਰੀਏਸ਼ਨ ਸੀ। ਅਸੀਂ ਪਹਿਲਾਂ ਕ੍ਰੀਏਟ ਕਰਾਂਗੇ ਤਾਂ ਹੀ ਉਹਨੂੰ ਯੂਜ਼ ਕਰਾਂਗੇ। ਐਕਸੈਸਿੰਗ ਮਤਲਬ ਯੂਜ਼ ਕਰਨਾ, ਜਦੋਂ ਕ੍ਰੀਏਟ ਕਰ ਲਿਆ ਫਿਰ ਉਹ ਯੂਜ਼ ਤਾਂ ਕਰਨਾ ਹੀ ਹੈ। ਟੂ ਐਕਸੈਸ ਡਾਟਾ ਵਿਦਿਨ ਦਾ ਡਾਟਾ ਸਟਰਕਚਰ, ਉਹਦੇ ਵਿੱਚ ਜਿਵੇਂ ਰੋਲ ਨੰਬਰ ਕਿੰਨਾ ਹੈ, ਨੇਮ ਕਿੰਨਾ ਹੈ, ਮਾਰਕਸ ਕਿੰਨੇ ਨੇ, ਹੁਣ ਜਿਹੜਾ ਅਸੀਂ ਰੀਡ ਕਰਦੇ ਹਾਂ ਦੈਟ ਇਜ਼ ਐਕਸੈਸਿੰਗ। ਇਟ ਡਿਪੈਂਡਸ ਔਨ ਦਾ ਟਾਈਪ ਆਫ ਦਾ ਡਾਟਾ ਸਟਰਕਚਰ ਬੀਇੰਗ ਐਕਸੈਸਡ, ਵੀ ਆਪਾਂ ਉਹਨੂੰ ਕਿਵੇਂ ਐਕਸੈਸ ਕਰਦੇ ਹਾਂ। ਐਰੇ ਨੂੰ ਐਕਸੈਸ ਕਰਨ ਦਾ ਤਰੀਕਾ ਹੋਰ ਹੈ, ਸਟਰਕਚਰ ਨੂੰ ਐਕਸੈਸ ਕਰਨ ਦਾ ਤਰੀਕਾ ਹੋਰ ਹੈ, ਲਿੰਕ ਲਿਸਟ ਦਾ ਹੋਰ ਹੈ, ਸਟੈਕ ਕਿਊ ਦਾ ਹੋਰ ਹੈ। ਇਸ ਤਰ੍ਹਾਂ ਹਰੇਕ ਡਾਟਾ ਸਟਰਕਚਰ ਦਾ ਆਪਣਾ ਇੱਕ ਅਲੱਗ ਤਰੀਕਾ ਹੁੰਦਾ ਹੈ ਜਿਸ ਦੇ ਅਕੋਰਡਿੰਗਲੀ ਉਸ ਨੂੰ ਐਕਸੈਸ ਕੀਤਾ ਜਾ ਸਕਦਾ ਹੈ। ਅਪਡੇਟਿੰਗ ਦਾ ਮਤਲਬ ਹੈ ਅਸੀਂ ਉਸ ਦੇ ਵਿੱਚ ਡਾਟਾ ਜਿਹੜਾ ਹੈ ਉਹ ਚੇਂਜ ਕਰਨਾ ਚਾਹੁੰਦੇ ਹਾਂ, ਵੀ ਆਪਾਂ ਰੋਲ ਨੰਬਰ ਬਦਲਣਾ ਹੈ, ਨੇਮ ਬਦਲਣਾ ਹੈ, ਮਾਰਕਸ ਬਦਲਣੇ ਨੇ, ਉਹ ਅਪਡੇਸ਼ਨ ਹੋਊਗੀ। ਡਿਲੀਟ ਮਤਲਬ ਅਸੀਂ ਉਸ ਨੂੰ ਡਾਟੇ ਨੂੰ ਡਿਲੀਟ ਕਰਨਾ ਚਾਹੁੰਦੇ ਹਾਂ। ਇਹ ਚੀਜ਼ਾਂ ਤਾਂ ਕਾਮਨ ਨੇ ਨਾ, ਇਹ ਤਾਂ ਆਪਾਂ ਵੈਸੇ ਵੀ ਕਰਦੇ ਹੀ ਰਹਿੰਦੇ ਹਾਂ। ਡਾਟਾ ਜਿਹੜਾ ਜੇ ਬਣਿਆ ਹੈ ਤਾਂ ਉਹ ਡਿਲੀਟ ਵੀ ਹੋ ਸਕਦਾ ਹੈ, ਉਹ ਚੇਂਜ ਵੀ ਕਰਨਾ ਪੈ ਸਕਦਾ ਹੈ, ਡਿਲੀਟ ਕਰਨਾ ਵੀ ਪੈ ਸਕਦਾ ਹੈ। ਪਾਰਟੀਕੂਲਰ ਰਿਕਾਰਡ ਫਰੋਮ ਦਾ ਰਿਕਾਰਡਸ ਇਜ਼ ਐਨ ਐਗਜ਼ਾਮਪਲ ਆਫ ਆਪਰੇਸ਼ਨ। ਡਿਲੀਟ ਕਰਨਾ, ਸੌਰਟਿੰਗ ਅਲਫਾਬੈਟਿਕਲੀ ਕਰਨਾ, ਵੀ ਨੇਮ ਦੇ ਅਕੋਰਡਿੰਗਲੀ ਅਲਫਾਬੈਟਿਕਲੀ ਕਰ ਲਓ ਜਾਂ ਰੋਲ ਨੰਬਰ ਦੇ ਅਕੋਰਡਿੰਗਲੀ ਸੌਰਟ ਕਰ ਲਓ। ਇਹ ਚੀਜ਼ਾਂ ਆਮ ਨੇ, ਆਪਾਂ ਕਰਦੇ ਹਾਂ। ਐਕਸਲ ਵਗੈਰਾ ਦੇ ਵਿੱਚ ਆਪਾਂ ਲਿਸਟ ਬਣਾਉਂਦੇ ਹਾਂ, ਉੱਥੇ ਵੀ ਕਰਦੇ ਹਾਂ। To arrange data in some logical order that is either in ascending or descending order, ਵੱਧਦੇ ਜਾਂ ਘਟਦੇ ਕਰਨ ਵਿੱਚ। There are many algorithms available with different space and time complexities। ਆ ਜੋ word ਨੇ ਥੋੜੇ ਤੁਹਾਨੂੰ complex ਲੱਗਣਗੇ। Space and time complexity ਦਾ ਮਤਲਬ ਕੀ ਹੁੰਦਾ ਹੈ ਕਿ ਹਰੇਕ ਐਲਗੋਰਿਥਮ ਦਾ ਆਪਣਾ
वर्किंग का एक तरीका हुंदा जिस दे अकॉर्डिंगली वो कितनी मैमरी लैंदी है ਅਤੇ ਕਿੰਨਾ ਪ੍ਰੋਸੈਸਿੰਗ ਟਾਈਮ ਯੂਜ਼ ਕਰਦੀ ਹੈ ਆਪਣਾ ਕੰਮ ਕਰਨ ਦੇ ਲਈ, ਉਸਨੂੰ ਉਸਦੀ ਸਪੇਸ ਐਂਡ ਟਾਈਮ ਕੰਪਲੈਕਸਿਟੀ ਕਹਿੰਦੇ। ਕੋਈ ਵੀ ਐਲਗੋਰਿਥਮ ਜਾਂ ਪ੍ਰੋਗਰਾਮ ਕਿੰਨੀ ਮੈਮਰੀ ਯੂਜ਼ ਕਰਦਾ ਹੈ ਅਤੇ ਕਿੰਨਾ ਪ੍ਰੋਸੈਸਿੰਗ ਟਾਈਮ ਯੂਜ਼ ਕਰਦਾ ਹੈ ਆਪਦਾ ਕੰਮ ਪੂਰਾ ਕਰਨ ਲਈ, ਉਸਨੂੰ ਉਸਦੀ ਸਪੇਸ ਐਂਡ ਟਾਈਮ ਕੰਪਲੈਕਸਿਟੀ ਕਿਹਾ ਜਾਂਦਾ। ਆ ਸਾਡੇ ਕੋਲ ਕੁਝ ਪੋਪੂਲਰ ਐਲਗੋਰਿਥਮਸ ਨੇ ਜਿਨ੍ਹਾਂ ਦੇ ਅਸੀਂ ਪ੍ਰੋਗਰਾਮ ਵੀ ਬਣਾਵਾਂਗੇ। ਬਬਲ ਸੌਰਟ, ਇੰਸਰਸ਼ਨ ਸੌਰਟ, ਸਿਲੈਕਸ਼ਨ ਸੌਰਟ, ਮਰਜ ਸੌਰਟ, ਰੈਡਿਕਸ ਸੌਰਟ, ਕੁਇਕ ਸੌਰਟ। ਇਹ ਪੋਪੂਲਰ ਸੌਰਟ, ਇਹਨਾਂ ਦਾ ਕੰਮ ਸਿਰਫ ਸੌਰਟ ਕਰਨਾ, ਲੇਕਿਨ ਹਰੇਕ ਦਾ ਆਪਣਾ ਕੰਮ ਕਰਨ ਦਾ ਤਰੀਕਾ ਅਲੱਗ ਹੈ, ਹਰੇਕ ਦੀ ਰਿਕੁਆਇਰਮੈਂਟ ਸਪੇਸ ਐਂਡ ਟਾਈਮ ਦੀ ਅਲੱਗ ਹੈ। ਕਰਦੀਆਂ ਸੌਰਟ ਹੀ ਨੇ ਵੀ ਅਲਫਾਬੈਟਿਕਲੀ ਸੈੱਟ ਕਰਦੀਆਂ ਨੇ ਐਲੀਮੈਂਟਸ। ਸਰਚਿੰਗ ਕੀਤੀ ਜਾ ਸਕਦੀ ਹੈ ਕਿ ਆਪਾਂ ਪਰਟੀਕੂਲਰ ਐਲੀਮੈਂਟ ਲੱਭਣਾ ਚਾਹੁੰਦੇ ਹਾਂ, ਵੀ ਜਿਵੇਂ ਸਾਡੇ ਕੋਲ ਲਿਸਟ ਹੈ 200 ਸਟੂਡੈਂਟਸ ਦੀ, ਉਹਦੇ ਵਿੱਚ ਆਪਾਂ ਨੇ ਕੋਈ ਸਟੂਡੈਂਟ ਲੱਭਣਾ ਰਜਿੰਦਰ ਸਿੰਘ, ਤਾਂ ਉਹ ਕੀ ਹੋ ਗਿਆ ਵੀ ਇੱਕ ਤਰ੍ਹਾਂ ਸਰਚਿੰਗ ਹੈ। To search particular record item from the list of items, there are two major methods used for searching. ਇਹ ਵੀ ਕਰਾਂਗੇ ਆਪਾਂ ਲੀਨੀਅਰ ਸਰਚ ਐਂਡ ਬਾਈਨਰੀ ਸਰਚ। ਦੋਨੇ ਸਰਚ ਕਰਨ ਦਾ ਕੰਮ ਕਰਦੇ ਨੇ, ਲੇਕਿਨ ਦੋਨਾਂ ਦੇ ਕੰਮ ਕਰਨ ਦਾ ਤਰੀਕਾ, ਕਿੰਨਾ ਉਹ ਟਾਈਮ ਲੈਂਦੇ ਨੇ, ਕਿੰਨੀ ਉਹ ਮੈਮਰੀ ਲੈਂਦੇ ਨੇ, ਇਹ ਚੀਜ਼ ਡਿਫਰੈਂਟ। ਟ੍ਰੈਵਰਸਿੰਗ, ਇਹਦੇ ਚ ਹੁੰਦਾ ਕਿ ਸਾਰੇ ਦੇ ਸਾਰੇ ਐਲੀਮੈਂਟ ਅਸੀਂ ਡਿਸਪਲੇ ਕਰਨੇ ਨੇ ਜਾਂ ਪ੍ਰਿੰਟ ਕਰਨੇ ਹੁੰਦੇ ਨੇ, ਜਿੰਨੇ ਵੀ ਉਹਦੇ ਵਿੱਚ पूरी list to see each and every element in the data structure at least once. Data structure is commonly traversed to display or print all the elements. Copying, to copy the content of one object to another. ਜਿਵੇਂ ਮੇਰੇ ਕੋਲ ਇੱਕ array ਹੈ, ਉਸ array ਦੇ ਵਿੱਚ 10 ਐਲੀਮੈਂਟ ਨੇ, ਮੈਂ ਉਹਦੀ ਕਾਪੀ ਇੱਕ ਹੋਰ array 'ਚ ਕਰਨੀ ਹੋਵੇ, ਨਾਰਮਲ ਗੱਲ ਹੈ ਕਿ ਆਪਾਂ ਜਿਵੇਂ ਐਕਸਲ ਦੇ ਵਿੱਚ ਇੱਕ ਫਾਈਲ ਬਣਾਈ, ਆਪਾਂ ਉਹਦੀ ਕਾਪੀ ਕਰ ਲਈਏ ਦੂਜੀ ਫਾਈਲ 'ਚ। ਇਹ ਕਾਮਨ ਆਪਰੇਸ਼ਨਸ ਦੀ ਗੱਲ ਹੈ। concatenate to join two or more objects into a single, ਜੇ ਮੰਨ ਲਓ BA1 ਦੇ ਸਟੂਡੈਂਟ ਦੀ ਲਿਸਟ ਹੈ, ਇੱਕ BA2 ਦੇ ਸਟੂਡੈਂਟ ਦੀ ਲਿਸਟ ਹੈ, ਅਸੀਂ ਉਹਨਾਂ ਨੂੰ ਇਕੱਠਾ ਕਰ ਲਈਏ, BA1 ਵਾਲੇ ਮੂਹਰੇ ਆ ਜਾਣ, BA2 ਵਾਲੇ ਉਹਦੇ ਪਿੱਛੇ ਲਗਾ ਦਈਏ, ਤਾਂ ਇਹਨੂੰ ਕਹਾਂਗੇ ਕੰਕੈਟੀਨੇਸ਼ਨ, ਮਤਲਬ ਅਪੈਂਡ ਹੋ ਜਾਂਦੀ ਹੈ ਲਿਸਟ ਪਿੱਛੇ, ਉਹਨੂੰ ਕੰਕੈਟੀਨੇਸ਼ਨ ਕਹਿੰਦੇ। ਮਰਜਿੰਗ ਦੇ ਵਿੱਚ ਹੁੰਦਾ ਕਿ ਉਹ ਇੱਕ ਦੂਸਰੇ ਵਿੱਚ ਮਰਜ ਹੋ ਜਾਂਦੇ, ਜਿਵੇਂ ਜੇ ਮੈਂ BA1 ਅਤੇ BA2 ਦੇ ਸਟੂਡੈਂਟਸ ਨੂੰ ਇਕੱਠਿਆਂ ਨੂੰ ਲਿਸਟ ਇਕੱਠੀ ਬਣਾ ਲਵਾਂ ਅਤੇ ਏ ਦੇ ਨਾਮ ਤੋਂ ਸ਼ੁਰੂ ਹੋਣ ਵਾਲੇ ਪਹਿਲਾਂ ਲੈ ਆਵਾਂ, ਤਾਂ ਉਹ 'ਚ BA1 ਵਾਲੇ ਵੀ ਵਿੱਚ ਆ ਜਾਣਗੇ, BA2 ਵਾਲੇ ਵੀ ਜਿਨ੍ਹਾਂ ਦਾ ਨਾਮ ਏ ਤੋਂ ਸ਼ੁਰੂ ਹੁੰਦਾ, ਤਾਂ ਉਹ ਮਰਜ ਹੋ ਜਾਣਗੇ, ਮਤਲਬ ਇੱਕ ਦੂਜੇ ਦੇ ਵਿੱਚ ਮਰਜ ਨਾਮ ਜਿਹੜੇ ਹੋਣਗੇ। ਟੂ ਜੁਆਇਨ ਡਾਟਾ ਫਰੋਮ ਟੂ ਡਿਫਰੈਂਟ ਆਬਜੈਕਟਸ ਇਨਟੂ ਸਿੰਗਲ ਆਬਜੈਕਟ ਕੀਪਿੰਗ ਦਾ ਆਰਡਰ ਇੰਟੈਕਟ, ਆਰਡਰ ਉਵੇਂ ਬਣਿਆ ਰਹਿਣਾ ਚਾਹੀਦਾ ਅਲਫਾਬੈਟਿਕਲ, ਤਾਂ ਉਹ ਮਰਜਿੰਗ ਹੋਏਗੀ। ਸਪਲਿਟਿੰਗ ਦਾ ਮਤਲਬ ਹੈ ਅਸੀਂ ਉਹਨਾਂ ਨੂੰ ਤੋੜਨਾ, ਬ੍ਰੇਕ ਕਰਨਾ ਹੈ, ਦੋ ਲਿਸਟਾਂ ਬਣਾਉਣੀਆਂ ਨੇ। ਡਾਟਾ ਆਈਟਮਸ ਫਰੋਮ ਐਨ ਆਬਜੈਕਟ ਆਰ ਸਪਲਿਟ ਇਨਟੂ ਮੋਰ ਦੈਨ ਵਨ ਆਬਜੈਕਟਸ। ਜਿਵੇਂ ਆਪਣੇ ਕੋਲੇ ਸਾਰੇ ਸਟੂਡੈਂਟਸ ਦੀ ਇੱਕ ਲਿਸਟ ਹੋਵੇ, ਅਸੀਂ ਉਹਨਾਂ ਨੂੰ ਡਿਵਾਈਡ ਕਰ ਲਈਏ ਅਲੱਗ-ਅਲੱਗ ਕਲਾਸਾਂ ਦੇ ਵਿੱਚ, ਜਾਂ ਬॉयਜ਼ ਐਂਡ ਗਰਲਸ ਦੀਆਂ ਲਿਸਟਾਂ ਅੱਡ ਕੱਢ ਲਈਏ, ਤਾਂ ਉਹ ਸਪਲਿਟਿੰਗ ਹੋ ਜਾਂਦੀ। Destroying, to destroy the data structure which was created with creation operation, ਜਿਹੜਾ ਆਪਾਂ ਪਹਿਲਾਂ ਬਣਾਇਆ ਸੀ, ਮੈਮਰੀ 'ਚ ਕ੍ਰੀਏਟ ਹੋਇਆ ਸੀ, ਉਹਨੂੰ ਡਿਸਟਰੋਏ ਕਰਨਾ। This operation is used to free the memory occupied by the object. ਜੇ ਉਹਨੇ ਮੈਮਰੀ ਆਕੂਪਾਈ ਕੀਤੀ ਹੈ ਤਾਂ ਉਹ ਅਸੀਂ ਫ੍ਰੀ ਕਰਾਉਣੀ ਹੁੰਦੀ ਹੈ। ਜੇ ਡਾਇਨਾਮਿਕਲੀ ਅਸੀਂ ਐਲੋਕੇਟ ਕੀਤੀ ਹੈ, ਸਾਨੂੰ ਇਹ ਡੀ ਐਲੋਕੇਟ ਕਰਨੀ ਪੈਂਦੀ ਹੈ। ਜੇ ਆਪਣੇ ਆਪ ਐਲੋਕੇਟ ਹੋਈ ਹੈ ਫਿਕਸ ਮੈਮਰੀ, ਤਾਂ ਉਹ ਆਪਣੇ ਆਪ ਹੀ ਡੀ ਐਲੋਕੇਟ ਜਦੋਂ ਪ੍ਰੋਗਰਾਮ ਬੰਦ ਹੋਏਗਾ, ਪਰ ਇਹ ਆਪਰੇਸ਼ਨ ਚੱਲਦਾ ਜ਼ਰੂਰ ਹੈ, ਆਪਣੇ ਆਪ ਚੱਲੇ ਜਾਏ ਸਾਨੂੰ ਚੱਲਣਾ। ਡਿਸਟਰੋਏ ਐਲਗੋਰਿਥਮ ਕੰਪਲੈਕਸਿਟੀ ਦੇ ਬਾਰੇ ਜਿਵੇਂ ਮੈਂ ਪਹਿਲਾਂ ਵੀ ਗੱਲ ਤੁਹਾਡੇ ਨਾਲ ਕਰ ਚੁੱਕੇ ਹਾਂ, ਵੀ ਜਿਸ ਤਰ੍ਹਾਂ ਸਾਡੇ ਕੋਲੇ ਅਸੀਂ ਜਦੋਂ ਕੋਈ ਪ੍ਰੋਗਰਾਮ ਜਾਂ ਕੋਈ ਐਲਗੋਰਿਥਮ ਅਸੀਂ ਬਣਾਉਂਦੇ ਹਾਂ, ਤਾਂ ਉਸਦੀ ਇੱਕ ਰਿਕੁਆਇਰਮੈਂਟ ਹੁੰਦੀ ਹੈ ਕਿ ਉਹ ਕਿੰਨੀ ਮੈਮਰੀ ਸਪੇਸ ਯੂਜ਼ ਕਰੇਗਾ ਅਤੇ ਕਿੰਨਾ CPU ਟਾਈਮ ਯੂਜ਼ ਕਰੇਗਾ। ਸਪੇਸ ਕੰਪਲੈਕਸਿਟੀ ਦਾ ਮਤਲਬ ਹੈ ਮੈਮਰੀ ਸਪੇਸ ਕਿੰਨੀ ਯੂਜ਼ ਹੋਏਗੀ, ਐਂਡ ਟਾਈਮ ਕੰਪਲੈਕਸਿਟੀ ਦਾ ਮਤਲਬ ਹੈ CPU ਟਾਈਮ ਕਿੰਨਾ ਯੂਜ਼ ਹੋਏਗਾ। ਦੋ ਚੀਜ਼ਾਂ ਮੇਨ ਨੇ ਕਿਸੇ ਵੀ ਐਲਗੋਰਿਥਮ ਦੀ ਕੰਪਲੈਕਸਿਟੀ, ਉਹਦੀ ਸਪੇਸ ਐਂਡ ਟਾਈਮ ਕੰਪਲੈਕਸਿਟੀ ਤੋਂ ਪਤਾ ਲੱਗਦੀ ਹੈ। ਸਪੇਸ ਐਂਡ ਟਾਈਮ ਰਿਕੁਆਇਰਮੈਂਟ, ਉਹ ਕਿੰਨੀ ਮੈਮਰੀ ਸਪੇਸ ਯੂਜ਼ ਕਰਦਾ ਹੈ ਉਹ ਐਲਗੋਰਿਥਮ ਜਾਂ ਪ੍ਰੋਗਰਾਮ, ਐਂਡ ਉਹ ਐਲਗੋਰਿਥਮ ਜਾਂ ਪ੍ਰੋਗਰਾਮ ਕਿੰਨਾ ਟਾਈਮ, ਐਗਜ਼ੀਕਿਊਸ਼ਨ ਟਾਈਮ, CPU ਟਾਈਮ ਕਿੰਨਾ ਯੂਜ਼ ਕਰਦਾ। ਐਨ ਐਲਗੋਰਿਥਮ ਇਜ਼ ਅ ਸੀਕੁਐਂਸ ਆਫ ਸਟੈਪਸ ਟੂ ਸੋਲਵ ਅ ਪ੍ਰੋਬਲਮ, ਇਹ ਆਪਾਂ ਨੂੰ ਪਤਾ ਹੈ। ਐਲਗੋਰਿਥਮ ਜਾਂ ਪ੍ਰੋਗਰਾਮ ਇੱਕ ਸੀਕੁਐਂਸ ਆਫ ਸਟੈਪਸ ਹੁੰਦੇ ਨੇ। ਦੇਅਰ ਮੇ ਬੀ ਮੋਰ ਦੈਨ ਵਨ ਐਲਗੋਰਿਥਮ ਟੂ ਸੋਲਵ ਅ ਪ੍ਰੋਬਲਮ, ਇੱਕੋ ਹੀ ਪ੍ਰੋਬਲਮ ਸੋਲਵ ਕਰਨ ਲਈ ਅਗਰ ਮੈਂ ਸਟੂਡੈਂਟਸ ਨੂੰ ਦੇ ਦੇਵਾਂ 10 ਬੰਦਿਆਂ ਨੂੰ, ਉਹ 10 ਦੇ 10 ਉਹਨੂੰ ਅਲੱਗ-ਅਲੱਗ ਤਰੀਕੇ ਨਾਲ ਕਰਨਗੇ। ਜੇ ਉਹ ਥੋੜੀ ਕੰਪਲੈਕਸ ਹੈ ਫਿਰ ਉਹਨੇ ਜ਼ਿਆਦਾ ਤਰੀਕੇ ਵੱਧ ਜਾਂਦੇ ਨੇ, ਜੇ ਸਿੰਪਲ ਹੈ ਤਾਂ ਤਰੀਕੇ ਘੱਟ ਜਾਂਦੇ ਨੇ।
ਤਾਂ ਉਹ ਜੇ ਅਲੱਗ-ਅਲੱਗ ਤਰੀਕਿਆਂ ਨਾਲ ਕਰਦੇ ਨੇ, ਉਹਨਾਂ ਦੇ ਵਿੱਚੋਂ ਬੈਟਰ ਐਲਗੋਰਿਥਮ ਉਹ ਮੰਨੀ ਜਾਏਗੀ ਜਿਹੜੀ ਘੱਟ ਤੋਂ ਘੱਟ ਮੈਮਰੀ ਸਪੇਸ ਯੂਜ਼ ਕਰੇ ਅਤੇ ਘੱਟ ਤੋਂ ਘੱਟ CPU ਟਾਈਮ ਯੂਜ਼ ਕਰੇ। ਉਹ ਬੈਟਰ ਐਲਗੋਰਿਥਮ ਮੰਨੀ ਜਾਏਗੀ। An algorithm is analyzed based on its complexity. Basically, complexity theory concentrate on performance and memory requirements. So, पहली है space complexity. This is the amount of memory an algorithm requires. ਕਿਸੇ algorithm ਜਾਂ program ਨੂੰ ਚੱਲਣ ਲਈ ਕਿੰਨੀ memory ਚਾਹੀਦੀ? A good algorithm keeps this amount at as least as possible. ਜਿੰਨੀ ਘੱਟੋ ਘੱਟ ਹੋ ਸਕੇ ਉਨੀ memory use ਕਰਨ ਵਾਲੀ algorithm good algorithm ਮੰਨੀ ਜਾ ਸਕਦੀ ਹੈ। Space complexity is the measure of how much memory is used by the program relative to some measure of the size of the ਹਰੇਕ ਪ੍ਰੋਬਲਮ ਦਾ ਇੱਕ ਸਾਈਜ਼ ਹੁੰਦਾ, ਉਹਦੇ ਚ ਕਿੰਨੇ ਵੇਰੀਏਬਲ ਯੂਜ਼ ਹੋ ਰਹੇ ਨੇ, ਕਿੰਨੀ ਕੈਲਕੂਲੇਸ਼ਨ ਉਹਨੇ ਕਰਨੀ ਹੈ, ਉਹਦੇ ਬੇਸ ਦੇ ਉੱਤੇ ਅਸੀਂ ਜਦੋਂ ਵੇਰੀਏਬਲਸ ਡਿਕਲੇਅਰ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਘੱਟੋ ਘੱਟ ਮੈਮਰੀ ਯੂਜ਼ ਕਰਨ ਵਾਲੇ ਵੇਰੀਏਬਲ ਹੋਣ, ਤਾਂ ਜੋ ਅਸੀਂ ਉਸਨੂੰ ਘੱਟ ਮੈਮਰੀ ਦੇ ਨਾਲ ਆਪਰੇਟ ਕਰ ਸਕੀਏ। ਦਿਸ in other words it refers to the rate at which the storage grows as the function of problem size। ਪ੍ਰੋਬਲਮ ਸਾਈਜ਼, ਪ੍ਰੋਬਲਮ ਜਿਹੜੀ ਹੈ ਉਹਦੇ ਵਿੱਚ ਫਾਰਮੂਲਾ ਲੱਗਦਾ ਹੈ, ਜਿਉਂ-ਜਿਉਂ ਅਸੀਂ ਜਿਵੇਂ ਕਹਾਂ ਵੀ 5 ਸਟੂਡੈਂਟ ਨੂੰ ਪ੍ਰੋਸੈਸ ਕਰਨਾ ਹੈ, ਫਿਰ 10 ਨੂੰ ਕਹਾਂ, 15 ਨੂੰ ਕਹਾਂ, ਏਦਾਂ ਜਿਉਂ-ਜਿਉਂ ਮੈਂ ਪ੍ਰੋਬਲਮ ਦਾ ਸਾਈਜ਼ ਵਧਾਈ ਜਾਵਾਂ, ਉਸ ਹਿਸਾਬ ਨਾਲ ਮੈਮਰੀ ਦੀ ਰਿਕੁਆਇਰਮੈਂਟ ਕਿਸ ਤਰੀਕੇ ਨਾਲ ਗਰੋ ਕਰੇਗੀ, ਇਸ ਚੀਜ਼ ਤੇ ਡਿਪੈਂਡ ਕਰਦਾ ਕਿ ਅਸੀਂ ਸਾਡੀ ਜਿਹੜੀ ਐਲਗੋਰਿਥਮ ਹੈ ਉਹ ਵਧੀਆ ਐਲਗੋਰਿਥਮ ਹੈ ਜਾਂ ਮਾੜੀ ਹੈ। ਜਿਉਂ-ਜਿਉਂ ਡਾਟੇ ਦਾ ਸਾਈਜ਼ ਵੱਧਦਾ ਜਾਏਗਾ, ਉਸ ਤਰੀਕੇ ਦੇ ਨਾਲ ਮੈਮਰੀ ਦੀ ਰਿਕੁਆਇਰਮੈਂਟ ਕਿਸ ਤਰੀਕੇ ਨਾਲ ਵੱਧ ਰਹੀ ਹੈ, ਡਬਲ ਹੋ ਰਹੀ ਹੈ, ਟ੍ਰਿਪਲ ਹੋ ਰਹੀ ਹੈ, ਜਾਂ ਸੇਮ ਹੀ ਰਹਿ ਰਹੀ ਹੈ, ਜਾਂ ਉਨੀ ਹੀ ਰਹਿ ਰਹੀ ਹੈ, ਇਹ ਚੀਜ਼ ਤੈਅ ਕਰਦੀ ਹੈ ਕਿ ਸਾਡੀ ਐਲਗੋਰਿਥਮ ਵਧੀਆ ਹੈ ਜਾਂ ਨਹੀਂ ਵਧੀਆ। ਟਾਈਮ ਕੰਪਲੈਕਸਿਟੀ CPU ਨਾਲ ਰਿਲੇਟਡ ਹੈ, ਕਿੰਨਾ ਟਾਈਮ CPU ਦਾ ਯੂਜ਼ ਹੋਏਗਾ। The time complexity of the algorithm is the amount of time it needs to run it to completion. To measure the time complexity accurately, we can count the all sort of operations performed in an algorithm। ਜਦੋਂ ਆਪਾਂ ਐਲਗੋਰਿਥਮ ਜਾਂ ਪ੍ਰੋਗਰਾਮ ਬਣਾਉਂਦੇ ਆ, ਉਹ ਕਿੰਨੇ ਆਪਰੇਸ਼ਨ ਦੇ ਵਿੱਚ ਉਹ ਚੀਜ਼ਾਂ ਆ ਜਾਂਦੀਆਂ ਨੇ, ਜਦੋਂ ਅਸੀਂ ਵੇਰੀਏਬਲ ਦੇ ਉੱਤੇ ਕੋਈ ਫਾਰਮੂਲੇ ਲਾਉਂਦੇ ਆ, ਉਹ ਆਪਰੇਸ਼ਨ ਹੁੰਦੇ। ਅਸੀਂ ਉਹਨਾਂ ਆਪਰੇਸ਼ਨਸ ਦੀ ਕਾਊਂਟਿੰਗ ਕਰਦੇ ਹਾਂ ਵੀ ਇਸ ਐਲਗੋਰਿਥਮ ਨੇ ਕਿੰਨੀ ਆਪਰੇਸ਼ਨਸ ਪਰਫਾਰਮ ਕੀਤੇ, ਮਲਟੀਪਲੀਕੇਸ਼ਨ, ਡਿਵੀਜ਼ਨ, ਐਡੀਸ਼ਨ, ਠੀਕ ਹੈ, ਇਨਕਰੀਮੈਂਟ, ਡਿਕਰੀਮੈਂਟ, ਇਹ ਸਾਰੇ ਆਪਰੇਸ਼ਨ। ਆਪਰੇਟਰ ਮਤਲਬ ਜਿੱਥੇ ਆਪਰੇਟਰ ਲੱਗੇ ਹੋਏ ਨੇ ਉਹ ਆਪਰੇਸ਼ਨ, ਉਹਨਾਂ ਦੀ ਗਿਣਤੀ ਕਰ ਲਈ ਜਾਂਦੀ ਹੈ। ਜਿਹੜੀ ਐਲਗੋਰਿਥਮ ਜ਼ਿਆਦਾ ਆਪਰੇਸ਼ਨ ਕਰੇਗੀ ਉਹ ਜ਼ਿਆਦਾ CPU ਟਾਈਮ ਲਏਗੀ, ਕਿਉਂਕਿ CPU ਦਾ ਕੰਮ ਹੀ ਆਪਰੇਸ਼ਨ ਕਰਨਾ ਹੈ, ਆਪਰੇਸ਼ਨ ਪਰਫਾਰਮ ਕਰਨਾ CPU ਦਾ ਕੰਮ। ਸੋ ਜਿੰਨੇ ਜ਼ਿਆਦਾ ਆਪਰੇਸ਼ਨਸ ਹੋਣਗੇ ਉਨਾ ਜ਼ਿਆਦਾ CPU ਯੂਜ਼ ਹੋਏਗਾ, ਤੇ ਜਿੰਨੇ ਘੱਟ ਆਪਰੇਸ਼ਨ ਹੋਣਗੇ ਉਨਾ ਘੱਟ CPU ਯੂਜ਼ ਹੋਏਗਾ, ਉਨੀ ਵਧੀਆ ਐਲਗੋਰਿਥਮ ਮੰਨੀ ਜਾਏਗੀ। The time complexity can be expressed as a function of number of key operations performed। Big-O notation ਇੱਕ ਤਰੀਕਾ ਹੈ ਜਿਸ ਦੇ ਅਕੋਰਡਿੰਗਲੀ ਅਸੀਂ ਇਹ ਤੈਅ ਕਰਦੇ ਹਾਂ ਕਿ ਇਹ ਐਲਗੋਰਿਥਮ ਵਧੀਆ ਐਲਗੋਰਿਥਮ ਹੈ ਜਾਂ ਮਾੜੀ ਐਲਗੋਰਿਥਮ। ਮਤਲਬ ਉਹਦੀ ਇੱਕ ਕੰਪਲੈਕਸਿਟੀ ਆਪਾਂ ਸੈੱਟ ਕਰਦੇ ਹੁੰਦੇ ਹਾਂ, ਅੱਗੇ ਆਏਗਾ ਕੰਪਲੈਕਸਿਟੀ ਐਨਾਲਿਸਿਸ, ਬੈਸਟ ਕੇਸ, ਵਰਸਟ ਕੇਸ, ਐਵਰੇਜ ਕੇਸ, 3 ਕੇਸ ਹੁੰਦੇ ਨੇ ਜਿਨ੍ਹਾਂ ਦੇ ਅਕੋਰਡਿੰਗਲੀ ਅਸੀਂ ਤੈਅ ਕਰਦੇ ਹਾਂ ਕਿ ਇਹ ਐਲਗੋਰਿਥਮ ਕਿਸ ਤਰ੍ਹਾਂ ਦੀ ਹੈ, ਜਾਂ ਬੈਟਰ ਹੈ ਜਾਂ ਨਹੀਂ ਹੈ, ਕਿਸ ਤਰ੍ਹਾਂ ਦੀ ਐਲਗੋਰਿਥਮ ਹੈ ਉਹ ਤੈਅ। Big-O ਦੇ ਵਿੱਚ ਅਸੀਂ ਮੈਥਮੈਟਿਕਲੀ ਹੈ ਥੋੜਾ ਜਿਹਾ, ਇਹ ਮੈਥਮੈਟਿਕਲੀ ਅਸੀਂ ਉਹਨੂੰ ਇੱਕ ਤਰ੍ਹਾਂ ਨਾਲ ਸਟੇਟਮੈਂਟ ਦਿੰਦੇ ਆ ਕਿ ਇਹ ਐਲਗੋਰਿਥਮ ਇਸ ਤਰ੍ਹਾਂ ਦੀ ਹੈ। Big-O is a formal method of expressing the upper bound of an algorithm's running time। ਕਿੰਨਾ ਟਾਈਮ ਲੈਂਦੀ ਹੈ ਉਹ ਐਲਗੋਰਿਥਮ। upper bound ਮਤਲਬ ਵੱਧੋ ਵੱਧ। It is a measure of the longest amount of time it could possibly take for the algorithm to complete। ਕਿਸੇ ਵੀ ਐਲਗੋਰਿਥਮ ਜਾਂ ਪ੍ਰੋਗਰਾਮ ਨੂੰ ਜਿਹਨੂੰ ਅਸੀਂ ਬਣਾਇਆ ਹੈ, ਉਹ ਵੱਧ ਤੋਂ ਵੱਧ ਕਿੰਨਾ ਟਾਈਮ ਲੈ ਸਕਦੇ ਹੈ, ਉਸਨੂੰ ਐਕਸਪ੍ਰੈਸ ਕਰਨਾ ਹੁੰਦਾ ਮੈਥਮੈਟਿਕਲੀ, ਉਸਨੂੰ Big-O ਨੋਟੇਸ਼ਨ। ਥੋੜਾ ਜਿਹਾ ਮੈਥਮੈਟਿਕਲ ਆਏਗਾ ਇਹਦੇ ਵਿੱਚ। Let fx and gx be two functions defined on some subset of real numbers। real number ਕਿਹੜੇ ਹੁੰਦੇ ਨੇ 1 2 3 4 5 6 7 8 9 10।
ये सारे रियल नंबर्स ने। इन्हां नंबर्स नूं आपां मान लैंदे आ कि साडे कोल fx अते gx दो फंक्शन ने जिहड़े रियल नंबर्स दे सबसैट नूं डिफाइन करदे। A big notation can be written as this: fx is equal to big O of gx as x approaches to infinity। ये इन्फिनिटी का साइन है, थोड़ा जिहा मैथमेटिकल है। मैं तुहानूं कहा भी जे तुहानूं याद रहिंदा ठीक है, नहीं तो फिर थ्योरेटिकली जिहड़ा काम है वो याद रख लो। fx एक फंक्शन है, gx दूसरा फंक्शन है। असीं कहने कि fx is equal to some big O notation of gx। भी gx ਦੇ ਉੱਤੇ ਅਸੀਂ ਕੋਈ जो काम करांगे बिग O ऑपरेशन जिहड़ा ਉਹਦੇ ਤੇ ਆਏਗਾ ਉਹ fx ਦੇ ਬਰਾਬਰ ਮੰਨਿਆ ਜਾਏਗਾ, ਜਿਹਦੇ ਵਿੱਚ x ਦੀ ਵੈਲਿਊ ਹੈ ਜਿਹੜੀ ਹੈ ਉਹ ਇਨਫਿਨਿਟੀ ਤੱਕ ਜਾ ਸਕਦੀ ਹੈ, ਮਤਲਬ ਉਹ ਅਨਡਿਫਾਈਨਡ ਹੈ। x 1 2 3 4 5 6 ਹੈ, ਗਿਣਤੀ ਜਾਂ ਕਰੀ ਜਾਓ ਇਨਫਿਨਿਟੀ ਤੱਕ ਜਾਏਗੀ, ਮਤਲਬ ਅਣਗਿਣਤ x ਦੀ ਵੈਲਿਊ ਅਣਗਿਣਤ। It is generally not possible to perform a simple analysis of an algorithm to determine the exact time required to execute it। ਅਸੀਂ ਪੂਰਾ ਟਾਈਮ ਨਹੀਂ ਅਸੀਂ ਕੈਲਕੂਲੇਟ ਕਰ ਸਕਦੇ ਵੀ ਇਹ ਐਲਗੋਰਿਥਮ ਇੰਨੇ ਮਾਈਕਰੋ ਸੈਕਿੰਡ ਲਏਗੀ ਜਾਂ ਇੰਨੇ। ਅਸੀਂ ਸਿਰਫ ਉਹਦਾ ਇੱਕ ਆਈਡੀਆ ਲਾਉਂਦੇ ਹਾਂ, ਗਿਣਤੀ ਕਰਦੇ ਹੁੰਦੇ ਹਾਂ। ਉਸ ਗਿਣਤੀ ਨੂੰ ਅਸੀਂ ਅੱਗੇ ਟਾਈਮ ਦੇ ਨਾਲ ਰਿਲੇਟ ਕਰ ਲੈਂਦੇ ਹਾਂ ਵੀ ਇਹ ਇੰਨੇ ਆਪਰੇਸ਼ਨ ਕਰ ਰਹੀ। ਕਿਉਂ ਨਹੀਂ ਅਸੀਂ ਐਗਜ਼ੈਕਟ ਕਰ ਸਕਦੇ? ਕਿਉਂਕਿ ਐਗਜ਼ੈਕਟ ਟਾਈਮ depends on the implementation of algorithm and on the machine we are executing on। ਜੇ ਮੇਰੇ ਕੋਲੇ ਫਾਸਟ CPU ਹੈ ਉਹ ਘੱਟ ਟਾਈਮ ਲਏਗਾ, ਜੇ ਮੇਰੇ ਕੋਲੇ ਸਲੋ CPU ਆ ਉਹ ਵੱਧ ਲਏਗਾ। ਇਸ ਕਰਕੇ ਅਸੀਂ ਐਗਜ਼ੈਕਟ ਟਾਈਮ ਨਹੀਂ ਦੱਸ ਸਕਦੇ ਵੀ ਇਹ ਐਲਗੋਰਿਥਮ ਕਿੰਨਾ ਟਾਈਮ ਲਏਗੀ। ਦੂਜਾ ਕਾਰਨ ਹੈ ਟਾਈਮ requirement to be found in time analysis depends on the amount of input। ਜੇ ਮੈਂ 2 ਨੰਬਰ ਦਿੱਤੇ ਵੱਧ ਟਾਈਮ ਨਹੀਂ, ਘੱਟ ਟਾਈਮ ਲਏਗੀ, ਜੇ 10 ਨੰਬਰ ਦਿੱਤੇ ਤਾਂ ਵੱਧ ਟਾਈਮ ਲਏਗੀ। ਇਸ ਕਰਕੇ ਵੀ ਅਸੀਂ ਜਿਹੜਾ ਐਗਜ਼ੈਕਟ ਟਾਈਮ ਨਹੀਂ ਦੱਸ ਸਕਦੇ ਵੀ ਐਲਗੋਰਿਥਮ ਕਿੰਨਾ ਟਾਈਮ ਲਏਗੀ। ਸੋ ਅਸੀਂ ਨਹੀਂ ਦੱਸ ਸਕਦੇ ਕਿ ਐਗਜ਼ੈਕਟ ਕਿੰਨਾ ਲਏਗੀ। ਸੋ ਅਸੀਂ ਉਸਦਾ ਟਾਈਮ ਬਿਗ O ਨੋਟੇਸ਼ਨ ਚ ਦੱਸਦੇ ਹਾਂ ਵੀ ਜਿਉਂ ਡਾਟਾ ਵੱਧਦਾ ਜਾਏਗਾ ਤਿਉਂ ਐਲਗੋਰਿਥਮ ਦਾ ਟਾਈਮ ਇਸ ਤਰੀਕੇ ਦੇ ਨਾਲ ਵੱਧਦਾ ਜਾਏਗਾ। ਏਦਾਂ ਰਿਲੇਟ ਕਰਕੇ ਦੱਸਦੇ, ਐਗਜ਼ੈਕਟ ਨਹੀਂ ਦੱਸਦੇ ਕਿ ਇਹ ਇੰਨੇ ਮਾਈਕਰੋ ਸੈਕਿੰਡ ਲਈ। ਅਸੀਂ ਉਸ ਨੂੰ ਰਿਲੇਟ ਕਰਕੇ ਦੱਸਦੇ ਹਾਂ ਡਾਟੇ ਦੇ ਨਾਲ ਜਾਂ ਉਸਦੇ ਆਪਰੇਸ਼ਨਸ ਦੇ ਨਾਲ ਕਿ ਜੇ ਇੰਨੇ ਅਮਾਊਂਟ ਆਫ ਡਾਟਾ ਹੋਇਆ ਤਾਂ ਇਹ ਇਸ ਤਰੀਕੇ ਦੇ ਨਾਲ ਇੰਨੇ ਅਮਾਊਂਟ ਆਫ ਟਾਈਮ ਲਏਗੀ। ਤੇ ਉਹ ਜਿਉਂ ਡਾਟਾ ਇਸ ਤਰੀਕੇ ਨਾਲ ਵੱਧਦਾ ਜਾਏਗਾ, ਜੇ ਮੈਂ ਕਹਾਂ ਵੀ n ਅਮਾਊਂਟ ਆਫ ਆਪਰੇਸ਼ਨਸ ਦੇ ਲਈ ਉਹ 2n ਟਾਈਮ ਲੈਂਦੀ ਹੈ, 2n ਟਾਈਮ, ਤਾਂ ਇਹ ਇੱਕ ਤਰ੍ਹਾਂ ਦਾ ਬਿਗ O ਨੋਟੇਸ਼ਨ ਚ ਮੈਂ ਦੱਸਿਆ ਕਿ ਬਈ ਇਹ ਜਿਹੜਾ ਅਮਾਊਂਟ ਆਫ ਟਾਈਮ ਹੈ ਇਹ ਡਾਟੇ ਤੇ ਡਿਪੈਂਡ ਕਰਦਾ ਜਾਂ ਆਪਰੇਸ਼ਨਸ ਤੇ ਡਿਪੈਂਡ ਕਰਦਾ ਜਿਹੜੇ ਉਹਨੇ ਪਰਫਾਰਮ ਕਰਨੇ। Big O notation, the methodical way of computing the running time of the block of code is determine की तरीका की है, determine the steps determine the steps that involve the data structure itself and not simple atomic operations performed by the computer। ਉਹਨਾਂ ਨੂੰ ਆਪਾਂ ਪਤਾ ਕਰਨਾ ਕਿਹੜੇ ਸਟੈਪ ਕੰਪਿਊਟਰ ਲੈਂਦਾ ਹੈ ਅਤੇ ਕਿੰਨੇ ਆਪਰੇਸ਼ਨ ਉਹ ਪਰਫਾਰਮ ਕਰਦਾ। Find lines of code that perform the steps we are counting and put one next to each other। each line, ਹਰੇਕ ਜਿਹੜੀ ਲਾਈਨ ਹੈ ਜਿੱਥੇ ਅਸੀਂ ਇਹ ਸਟੈਪ ਪਰਫਾਰਮ ਕਰ ਰਹੇ ਹਾਂ ਉੱਥੇ 1 ਲਿਖ ਦਿਓ। If the line is in a loop, change the 1 with the maximum number of repetitions the loop may perform। ਜੇ ਮੰਨ ਲਓ ਲੂਪ 10 ਵਾਰ ਚੱਲ ਰਹੀ ਹੈ ਤਾਂ ਅਸੀਂ 1 ਦੀ ਜਗ੍ਹਾ 10 ਲਿਖ ਦਿਓ। ਜੇ ਇੱਕ ਆਪਰੇਸ਼ਨ ਪਰਫਾਰਮ ਹੋ ਰਿਹਾ ਤਾਂ 1 ਲਿਖੋ। ਜੇ ਲੂਪ ਲਾਈ ਹੋਈ ਹੈ ਤਾਂ ਲੂਪ ਜਿੰਨੀ ਵਾਰ ਘੁੰਮੇਗੀ ਉਨੀ ਵਾਰ ਉਹਦਾ ਆਪਰੇਸ਼ਨ ਹੋਏਗਾ ਤਾਂ ਉੱਥੇ ਉਹਨੇ ਆਪਾਂ ਕਾਊਂਟਿੰਗ ਲਿਖਾਂਗੇ। ਇਫ ਵੀ ਹੈਵ ਨੈਸਟਡ ਲੂਪਸ ਪਰਫਾਰਮ ਮਲਟੀਪਲੀਕੇਸ਼ਨ, ਉਹ ਜਿਵੇਂ ਦੱਸਿਆ ਸੀ ਬਾਹਰਲੀ ਲੂਪ 2 ਵਾਰ ਚੱਲਦੀ ਹੈ, ਅੰਦਰਲੀ 5 ਵਾਰ, ਤਾਂ 5 ਦੂਣੀ 10 ਵਾਰ ਹੋ ਗਿਆ। Find the largest single item we have written down, this is the running time। ਇਸ ਤਰ੍ਹਾਂ ਕਰਕੇ ਆ ਜਿਹੜੇ 4 ਸਟੈਪ ਪਰਫਾਰਮ ਕਰਕੇ ਜਿੰਨੀ ਵੀ ਸਾਨੂੰ ਲਾਰਜੈਸਟ ਅਮਾਊਂਟ ਮਿਲਦੀ ਹੈ ਉਹ ਸਾਡੀ ਐਲਗੋਰਿਥਮ ਦਾ ਰਨਿੰਗ ਟਾਈਮ ਮੰਨਿਆ ਜਾਏਗਾ। ਇਹ ਐਗਜ਼ਾਮਪਲ ਦਿੱਤੀ ਗਈ ਹੈ ਨੀਚੇ ਇਸ ਚੀਜ਼ ਨੂੰ ਸਮਝਣ ਦੇ ਲਈ। ਜਿਵੇਂ ਅਸੀਂ ਸਿਰਫ ਆਹ ਲਾਈਨ ਲਿਖੀ ਹੋਈ ਹੈ ਐਲਗੋਰਿਥਮ x = x + 1, ਤਾਂ ਇਹਦਾ ਟਾਈਮ ਅਸੀਂ 1 ਕਹਾਂਗੇ। ਇਹ 1 ਨਾ ਤਾਂ ਮਿੰਟ ਹੈ, ਨਾ ਸਕਿੰਟ ਹੈ, ਨਾ ਮਾਈਕਰੋ ਸੈਕਿੰਡ ਹੈ, ਨਾ ਘੰਟਾ ਹੈ, ਕੁਝ ਨਹੀਂ ਹੈ। ਇਹ ਸਿਰਫ ਇੱਕ ਤਰ੍ਹਾਂ ਨਾਲ
स्केल है बिगो नोटेशन के अकॉर्डिंगली ये एक टाइम ले मैं इन्हू 1 सैकेंड या माइक्रो सैकेंड कुछ नहीं कह सकता क्योंकि वो डिपेंड करता है मशीन पर ਅਸੀਂ ਉਹਨੂੰ ਇੱਕ यूनिट ऑफ टाइम कहांगे यूनिट कुछ भी हो सकता है 1 यूनिट ऑफ टाइम लगेगी जे वो इस तरह जिवें ਹੁਣ ਆਹ ਲੂਪ ਲੱਗੀ ਹੈ ਇਹ ਲੂਪ n ਤੱਕ ਜਾ ਰਹੀ ਹੈ ਇੱਕ ਤੋਂ ਸ਼ੁਰੂ ਹੋਈ ਹੈ n ਤੱਕ ਜਾਂਦੀ ਹੈ ਹਰ ਵਾਰ ਇੱਕ ਆਪਰੇਸ਼ਨ ਪਰਫਾਰਮ ਕਰਦੀ ਹੈ ਇਹਦਾ ਮਤਲਬ ਇਹ n ਵਾਰ ਚੱਲੇਗੀ ਇਹਦਾ ਮਤਲਬ ਇਹਦਾ ਰਨਿੰਗ ਟਾਈਮ n ਮੰਨੇਗਾ ਠੀਕ ਹੈ ਜੇ 10 ਹੈ ਤਾਂ 10 ਜੇ n ਦੀ ਵੈਲਿਊ 20 ਹੈ ਤਾਂ ਇੱਥੇ ਵੀ 20 ਜੇ n ਦੀ ਵੈਲਿਊ 50 ਹੈ ਤਾਂ ਇੱਥੇ ਵੀ 50 मतलब कहने का ਅਸੀਂ ਫਿਕਸ ਨਹੀਂ ਦੱਸਿਆ ਵੀ ਇਹ ਕਿੰਨਾ ਟਾਈਮ ਲਏਗੀ ਜਿੰਨਾ n ਹੋਏਗਾ ਉਹਨੇ यूनिट ऑफ टाइम ਇਹ ਲਏਗੀ ਆ ਨੈਸਟਡ ਲੂਪ ਲੱਗੀ ਹੈ i ਦੀ ਵੈਲਿਊ 1 ਤੋਂ n ਤੱਕ ਜਾ ਰਹੀ ਹੈ j ਦੀ ਵੈਲਿਊ 1 ਤੋਂ n ਤੱਕ ਜਾ ਰਹੀ ਹੈ ਨੈਸਟਡ ਲੂਪ ਆ ਗਈ n ਗੁਣਾ n ਕਰਦੇ ਹਾਂ n ਮਲਟੀਪਲਾਈਡ ਬਾਈ n ਟਾਈਮਸ ਜੇ ਬਾਹਰਲੀ ਲੂਪ 5 ਵਾਰ ਚੱਲੀ ਅੰਦਰਲੀ 3 ਵਾਰ ਚੱਲੀ ਤਾਂ 5 ਦੀ 15 ਵਾਰ ਇਹਦਾ ਟਾਈਮ ਜਿਹੜਾ 15 यूनिट ਮੰਨਿਆ ਜਾਏਗਾ ਸੋ ਸਿੰਪਲ ਹੈ ਥਿਓਰੈਟਿਕਲੀ ਪੜ੍ਹਦੇ ਆ ਤਾਂ ਕਈ ਵਾਰ ਨਹੀਂ ਸਮਝ ਲੱਗਦੀ ਤਾਂ ਐਗਜ਼ਾਮਪਲ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤੀ ਹੈ ਵੀ ਇਦਾਂ ਇਹ ਗੱਲਬਾਤ ਕਰਦੇ ਤਾਂ ਆਪਾਂ ਜਿੱਥੇ ਵੀ ਆਪਰੇਸ਼ਨ ਪਰਫਾਰਮ ਹੁੰਦਾ ਹੈ ਆਪਾਂ ਉੱਥੇ 1 ਲਿਖ ਦੇਣਾ ਜੇ ਕਿਤੇ ਲੂਪ ਹੈ ਤਾਂ ਜਿੰਨੀ ਵਾਰ ਲੂਪ ਚੱਲਣੀ ਹੈ ਉਨੀ ਵਾਰ ਆਪਾਂ ਲਿਖਤਾ ਜਿਵੇਂ ਆ 10 ਹੈ ਤਾਂ 10 ਵਾਰ ਇਹਦਾ 1 10 ਗੁਣਾ 1 ਕਰੋ ਇਹਦਾ 1 ਹੋ ਗਿਆ ਇਹ ਮੰਨ ਲਓ 5 ਵਾਰ ਚੱਲੀ ਇਹ ਮੰਨ ਲਓ 3 ਵਾਰ ਚੱਲੀ 3 5 15 15 ਨੂੰ ਇੱਕ ਮਲਟੀਪਲ 15 ਵਾਰ ਇਸ ਤਰ੍ਹਾਂ ਨਾਲ ਆਪਾਂ ਆ ਉੱਪਰਲੇ ਜਿਹੜੇ ਸਟੈਪ ਨੇ ਇਹੀ ਲਿਖ ਰਹੇ ਵੀ ਆਪਾਂ ਕਿਸ ਤਰ੍ਹਾਂ ਨਾਲ ਟਾਈਮ ਦੀ ਜਿਹੜੀ ਕੰਪਲੈਕਸਿਟੀ ਹੈ ਉਹਨੂੰ ਬਿਗੋ ਚ ਕਿਵੇਂ ਮੇਜ਼ਰ ਕਰਨਾ ਮੈਥਮੈਟਿਕਲ ਨੋਟੇਸ਼ਨ ਐਂਡ ਫੰਕਸ਼ਨਸ assume fn and gn are two arbitrary functions such as fn is equal to big O of gn read that ਇਹਨੂੰ ਆਪਾਂ ਇਦਾਂ ਪੜਾਂਗੇ fn is big O of gn ਇਦਾਂ ਪੜਾਂਗੇ fn is big O of gn fn ਅਤੇ gn ਦੋਨੇ ਫੰਕਸ਼ਨ ਨੇ n ਕੋਈ ਵੈਲਿਊ fn is order of gn ਇਦਾਂ ਵੀ ਕਹਿ ਸਕਦੇ ਹਾਂ if there exist positive constants n0 and c दो मान लेंगे such that fn is less than or equal to c multiplied by gn for all n greater than n0 then ਸਾਡੇ ਕੋਲੇ ਕੁਝ ਐਗਜ਼ਾਮਪਲਸ ਆ ਬਣ ਜਾਂਦੀਆਂ ਨੇ ਜੇ ਆ ਤੁਹਾਨੂੰ ਕੰਪਲੈਕਸ ਲੱਗਿਆ ਜਿਨ੍ਹਾਂ ਨੇ ਮੈਥ ਨਹੀਂ ਪੜਿਆ ਤਾਂ ਕੋਈ ਗੱਲ ਨਹੀਂ ਰਹਿਣ ਦਿਓ ਬਿਗੋ ਨੋਟੇਸ਼ਨ ਦੀਆਂ ਐਗਜ਼ਾਮਪਲਸ ਦੇਖ ਲਓ ਤੁਸੀਂ ਕੀ ਨੇ ਜਿਵੇਂ 100 ਹੈ 100 ਨੂੰ ਮਲਟੀਪਲਾਈ ਕੀਤਾ 3 ਦੀ ਪਾਵਰ n ਦੀ ਪਾਵਰ 3 ਹੋ ਤਾਂ ਇਹਨੂੰ ਆਪਾਂ ਲਿਖਾਂਗੇ ਆਫ ਦਾ ਆਰਡਰ ਆਫ n ਦੀ ਪਾਵਰ 3 मतलब जे साडे कोले कोई वेरिएबल है ना n जिसकी सानू वैल्यू नहीं पता ਅਸੀਂ ਉਹਦੇ ਤੇ ਕੋਈ ਪਾਵਰ ਲਾਈ ਹੋਈ ਹੈ ਤਾਂ ਅਸੀਂ ਆ ਜਿਹੜਾ ਮੂਰਲਾ ਹਿੱਸਾ ਹੈ ਇਹਨੂੰ ਅਸੀਂ ਕੱਟ ਹੀ ਕਰ ਦਿੰਦੇ ਹੁੰਦੇ ਆ ਕਿਉਂਕਿ ਆਹ ਅਮਾਉਂਟ ਜਿਹੜੀ ਆ ਵੱਡੀ ਹੋ ਜਾਂਦੀ ਹੈ ਇਸ ਕਰਕੇ ਅਸੀਂ ਕਹਾਂਗੇ ਬਿਗ O ਆਫ n ਕਿਊਬ n ਦੀ ਪਾਵਰ 3 ਕੋਈ ਕਾਂਸਟੈਂਟ ਵੈਲਿਊ ਹੋਵੇ ਤਾਂ ਉਹਨੂੰ ਆਪਾਂ ਲਿਖਾਂਗੇ ਬਿਗ O ਆਫ 1 ਬਸ ਕੋਈ ਵੀ ਕਾਂਸਟੈਂਟ ਵੈਲਿਊ ਹੋਵੇ 200 500 700 800 900 1000 ਕੁਝ ਵੀ ਉਹਨੂੰ ਸਾਰੇ ਨੂੰ ਕੱਟ ਕਰ ਦਈਦਾ ਸਿਰਫ ਇਹ ਲਿਖੀਦਾ ਬਿਗ O ਆਫ 1 ਕਾਂਸਟੈਂਟ ਵੈਲਿਊ ਲਈ 1 ਪਾਵਰ ਦੇ ਲਈ ਜਿੰਨੀ ਪਾਵਰ ਹੈ ਬਸ ਉਹ ਰੱਖ ਲੈਣੀ ਹੈ ਕਾਂਸਟੈਂਟ ਵੈਲਿਊ ਹਟਾ ਦੇਣੀ ਹੈ ਆ ਲਿਖਿਆ ਹੋਇਆ n + log n ਇਹਨਾਂ ਦੇ ਵਿੱਚੋਂ log n ਦੀ ਵੈਲਿਊ ਘਟ ਜਾਂਦੀ ਹੁੰਦੀ ਹੈ n ਦੀ ਵੈਲਿਊ ਵੱਧ ਹੁੰਦੀ ਹੈ ਇਸ ਕਰਕੇ ਅਸੀਂ ਲਿਖਾਂਗੇ ਆਫ ਦਾ ਆਰਡਰ ਆਫ n ਬਸ ਇਹਦੇ ਵਿੱਚ 5n² + 3n + 4 ਇਹਦੇ ਚ ਆਪਾਂ ਸਭ ਤੋਂ ਵੱਡੀ ਵੈਲਿਊ n² ਦੀ ਬਣੇਗੀ ਕਿਉਂਕਿ ਆ ਦੋਨੋਂ ਵੈਲਿਊਜ਼ ਘਟ ਜਾਣਗੀਆਂ ਇਸ ਕਰਕੇ ਅਸੀਂ ਲਿਖਾਂਗੇ ਆਫ ਦਾ ਆਰਡਰ ਆਫ n²। ਮਤਲਬ ਅਸੀਂ ਜਿਹੜੀ ਵੱਡੀ ਵੈਲਿਊ ਹੈ ਸਿਰਫ ਉਹਨੂੰ ਬਿਗ O ਦੇ ਵਿੱਚ ਕਾਊਂਟ ਕਰਦੇ ਹਾਂ। ਆ ਉੱਪਰਲਾ ਤੁਹਾਡੇ ਲਈ ਸ਼ਾਇਦ ਕੰਪਲੈਕਸ ਹੋ ਸਕਦਾ ਪਰ ਆ ਚੀਜ਼ਾਂ ਤੁਸੀਂ ਸਮਝ ਸਕਦੇ ਹੋ ਵੀ ਜਿਹੜੀ ਚੀਜ਼ ਆਪਾਂ ਕੋਈ ਆਪਰੇਸ਼ਨ ਪਰਫਾਰਮ ਕਰ ਰਹੇ ਹਾਂ ਉਸ ਆਪਰੇਸ਼ਨ ਦੇ ਵਿੱਚ ਜਿਹੜੀ ਲੌਂਗੈਸਟ ਟਾਈਮ ਉਹ ਲਏਗੀ ਜਿਸ ਦੀ ਵੈਲਿਊ ਜ਼ਿਆਦਾ ਹੈ ਜੋ ਕੰਪਲੈਕਸ ਜ਼ਿਆਦਾ ਜਿਵੇਂ ਇੱਥੇ n² ਹੈ ਇੱਥੇ n ਹੈ ਇੱਥੇ ਆਪਾਂ ਉਹਨੂੰ 1 ਹੀ ਮੰਨ ਲਿਆ ਕਿਉਂਕਿ ਉਹ ਕਨਸਟੈਂਟ ਹੈ ਉਹਨੇ 1 ਯੂਨਿਟ ਟਾਈਮ ਹੀ ਲੈਣੀ ਇਹ n³ ਹੋ ਗਿਆ ਕਿਉਂਕਿ n³ ਟਾਈਮ ਲੈਂਦਾ ਪ੍ਰੋਸੈਸ ਇਸ ਤਰ੍ਹਾਂ ਨਾਲ ਬਿਗ O ਰੋਟੇਸ਼ਨ ਦੇ ਜਿਹੜੇ ਫੰਕਸ਼ਨ ਨੇ ਅਸੀਂ ਯੂਜ਼ ਕਰਦੇ ਹਾਂ ਇਹਦੇ ਅਕੋਰਡਿੰਗਲੀ ਬੈਸਟ ਕੇਸ ਐਂਡ ਵਰਸਟ ਕੇਸ ਵਗੈਰਾ ਬਣੇ ਹੁੰਦੇ ਨੇ choosing the input to consider when analyzing an algorithm can have significant effect on how the algorithm will perform ਆਪਾਂ ਦੇਖਦੇ ਹਾਂ ਵੀ ਕਿਹੜਾ ਕੇਸ ਬੈਸਟ ਕੇਸ ਹੁੰਦਾ ਹੈ ਇੱਕ ਵਰਸਟ ਕੇਸ ਹੁੰਦਾ ਹੈ ਇੱਕ ਐਵਰੇਜ ਕੇਸ ਵੀ ਹੁੰਦਾ ਹੈ ਤਿੰਨ ਕੇਸ ਮੰਨੇ ਜਾਂਦੇ ਨੇ ਇਹ ਡਿਪੈਂਡ ਕਰਦਾ ਕਿ ਅਸੀਂ ਐਲਗੋਰਿਥਮ ਨੂੰ ਡਾਟਾ ਕਿੱਦਾਂ ਦੇ ਰਹੇ ਹਾਂ
ਬੈਸਟ ਕੇਸ ਐਲਗੋਰਿਥਮ ਜਦੋਂ ਆਪਾਂ ਕਿਸੇ ਐਲਗੋਰਿਥਮ ਨੂੰ ਪਹਿਲਾਂ ਹੀ ਸੋਲਵ, ਜਿਵੇਂ ਕਹਾਂ ਵੀ ਇੱਕ ਮੈਂ ਪ੍ਰੋਗਰਾਮ ਬਣਾਇਆ ਕਿ ਸਾਰੇ ਸਟੂਡੈਂਟਸ ਦੇ ਜਿਹੜੇ ਮਾਰਕਸ ਨੇ ਉਹ ਇਨਕਰੀਜ਼ਿੰਗ ਆਰਡਰ 'ਚ ਸੈੱਟ ਕਰ ਦੇਵੇ, ਠੀਕ ਹੈ। ਤੇ ਜਦੋਂ ਮੈਂ ਡਾਟਾ ਇਨਪੁਟ ਕਰਾਂ ਤਾਂ ਪਹਿਲਾਂ ਹੀ ਮੈਂ ਇਨਕਰੀਜ਼ਿੰਗ ਆਰਡਰ 'ਚ ਪੁੱਟ ਕਰ ਦੇਵਾਂ, ਤਾਂ ਇਹ ਸਭ ਤੋਂ ਬੈਸਟ ਕੇਸ ਮੰਨਿਆ ਜਾਏਗਾ ਐਲਗੋਰਿਥਮ ਦੇ ਲਈ। ਉਹਨੂੰ ਸੌਰਟ ਕਰਨਾ ਹੀ ਨਹੀਂ ਪਿਆ, ਇਹ ਬੈਸਟ ਕੇਸ ਹੋ ਗਿਆ ਨਾ। ਵੀ ਐਲਗੋਰਿਥਮ ਜਿਹੜਾ ਕੰਮ ਕਰ ਰਹੀ ਹੈ ਉਸ ਕੰਮ ਨੂੰ ਕਰਨ ਦੇ ਲਈ ਉਹਨੂੰ ਘੱਟ ਤੋਂ ਘੱਟ ਮਿਹਨਤ ਕਰਨੀ ਪਵੇ, ਉਹ ਉਹਦੇ ਲਈ ਬੈਸਟ ਕੇਸ ਹੈ। ਵਰਸਟ ਕੇਸ ਕੀ ਹੈ? ਜਿਹੜੀ ਐਲਗੋਰਿਥਮ ਅਸੀਂ ਬਣਾਈ ਹੈ ਜਾਂ ਪ੍ਰੋਗਰਾਮ ਬਣਾਇਆ ਹੈ, ਉਹਨੂੰ ਜਿਹੜਾ ਡਾਟਾ ਅਸੀਂ ਦੇ ਰਹੇ ਹਾਂ ਉਹਨੂੰ ਉਹ ਡਾਟੇ ਤੇ ਕੰਮ ਕਰਨ ਲਈ ਉਹਨੂੰ ਵੱਧ ਤੋਂ ਵੱਧ ਮਿਹਨਤ ਜਿਹੜੀ ਕਰਨੀ ਪਵੇ, ਉਹ ਉਹਦਾ ਵਰਸਟ ਕੇਸ ਹੈ। ਐਵਰੇਜ ਕੇਸ ਹੋਏਗਾ ਕਿ ਨਾ ਜ਼ਿਆਦਾ ਨਾ ਘੱਟ, ਐਵਰੇਜ ਜਿਹਾ ਕੰਮ ਉਹਨੂੰ ਕਰਨਾ। तो मैं ये पंजाबी च तुहानूं दस दिता इन्हां दा की मतलब है। बेस्ट केस, वर्स्ट केस एंड एवरेज केस। बेस्ट केस का मतलब है कि एल्गोरिथम घट्टो घट टाइम जिहड़ा लेगी, इस तरह नाल उहनूं डाटा दिता गया। दिस एनालिसिस यूजेस द इनपुट सेट, इनपुट इदां देनी है दैट अलाउज द एल्गोरिथम टू परफॉर्म मोस्ट क्विकली, बहुत जल्दी, सब तो जल्दी वो रिजल्ट जिहड़ा दे सके, वो बेस्ट केस है। विद दिस इनपुट द एल्गोरिथम takes shortest time to execute, as it causes the algorithm to do the least amount of work, ਘੱਟੋ ਘੱਟ ਕੰਮ ਉਹਨੂੰ ਕਰਨਾ ਪੈਂਦਾ। For example, for searching algorithm, the best case would be if the value we are searching is found in the first location that the search algorithm checks। ਮੈਂ ਕਹਿ ਦਵਾਂ ਮੇਰੇ ਕੋਲ 500 ਸਟੂਡੈਂਟਾਂ ਦੀ ਲਿਸਟ ਹੈ ਵੀ ਆ ਜਿਹੜਾ ਨਾਮ ਹੈ ਲੱਭੋ, ਤੇ ਉਹ ਨਾਮ ਪਹਿਲੀ ਪੋਜੀਸ਼ਨ ਤੇ ਪਿਆ ਹੋਵੇ, ਇਹ ਬੈਸਟ ਕੇਸ ਹੈ। ਮਤਲਬ ਲੱਭਣਾ ਹੀ ਨਹੀਂ ਪਿਆ, ਘੱਟੋ ਘੱਟ ਕੰਮ ਕਰਨਾ ਪਿਆ। ਜੇ ਬਿਲਕੁਲ ਐਂਡ ਤੇ ਪਿਆ ਹੋਵੇ, ਸਾਰੀ ਲਿਸਟ ਦੇਖ ਕੇ ਲੱਭੂਗਾ ਫਿਰ ਉਹ ਵਰਸਟ ਕੇਸ। ਬਹੁਤ ਸਿੰਪਲ ਜੀ ਐਗਜ਼ਾਮਪਲ ਬਣ ਗਈ। ਬੈਸਟ ਕੇਸ ਕੀ ਹੋਏਗਾ ਕਿ ਘੱਟੋ ਘੱਟ ਟਾਈਮ ਲੱਗਿਆ, ਘੱਟੋ ਘੱਟ ਕੰਮ ਕਰਨਾ ਪਿਆ। ਇੱਕ ਲਿਸਟ ਚੋਂ ਮੈਂ ਤੁਹਾਨੂੰ ਕਹਾਂ 500 ਸਟੂਡੈਂਟ ਦੀ ਲਿਸਟ ਚੋਂ ਵੀ ਆਹ ਨਾਮ ਲੱਭੋ, ਅਤੇ ਜੇ ਉਹ ਨਾਮ ਤੁਹਾਨੂੰ ਪਹਿਲੀ ਪੋਜੀਸ਼ਨ ਤੇ ਮਿਲ ਜਾਂਦਾ ਹੈ ਤਾਂ ਇਹ ਬੈਸਟ ਕੇਸ ਹੈ। ਜੇ ਤੁਹਾਨੂੰ ਉਹ ਨਾਮ ਲਾਸਟ 'ਚ ਮਿਲਦਾ ਹੈ ਸਾਰੀ ਲਿਸਟ ਦੇਖ ਕੇ, ਤਾਂ ਉਹ ਵਰਸਟ ਕੇਸ। This analysis uses the input set that allows an algorithm to perform most slowly. Worst case is the important analysis because it gives an idea of most time an algorithm will take. For example, for a searching algorithm, the worst case is where the value is at the last place we check or is not in the list। ਜਾਂ ਤਾਂ ਲਿਸਟ 'ਚ ਹੋਵੇ ਹੀ ਨਾ ਜਿਹੜੀ ਮੈਂ ਤੁਹਾਨੂੰ ਲੱਭਣ ਨੂੰ ਕਿਹਾ, ਜਾਂ ਬਿਲਕੁਲ ਐਂਡ ਤੇ ਪਈ, ਉਹ ਵਰਸਟ ਕੇਸ। ਐਵਰੇਜ ਇਹਨਾਂ ਦੇ ਵਿਚਕਾਰ ਲਾ ਜਾਂਦਾ ਹੈ। This analysis uses the input set that allows an algorithm to deliver an average performance. Deliver an average performance. Average ਦੇ ਵਿੱਚ ਕਰੀਏ। It is the most difficult analysis and requires the following steps. All input sets are divided into different groups. Probability that the input will come from each of these groups is determined by Pi, and time that the algorithm takes for input from each group is determined by Ti. Pi is the probability